ਤਖ ਦੇ ਮਾਲਿਕ ਧੰਨ ਧੰਨ ਆਦਿ ਸਾਹਿਬ ਸ਼੍ਰੀ ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀ ਦੀ ਪਾਵਨ ਪਵਿੱਤਰ ਹਜ਼ੂਰੀ ਅੰਦਰ ਧੰਨ ਧੰਨ ਸ਼ਹੀਦ ਬਾਬਾ ਮਤੀ ਜੀਆਂ ਦੇ ਪਾਵਨ ਪਵਿੱਤਰ ਸਥਾਨ 'ਤੇ ਹਰ ਸਾਲ ਦੀ ਤਰ੍ਹਾਂ ਖਾਲਸੇ ਦਾ ਮਹਾਨ ਪ੍ਰਗਟ ਦਿਵਸ ਇਹ ਮਹਾਨ ਪੁਰਬ ਸ਼ਰਧਾ ਭਾਵਨਾ ਦੇ ਨਾਲ ਆਪ ਸਮੂਹ ਸੰਗਤਾਂ ਮਨਾ ਰਹੇ ਹੋ। ਖਾਲਸੇ ਦਾ ਇਹ ਮਹਾਨ ਪਾਵਨ ਪਵਿੱਤਰ ਸਾਜਨਾ ਪੁਰਬ ਸਮੁੱਚੇ ਵਿਸ਼ਵ ਸੰਸਾਰ ਦੇ ਅੰਦਰ ਜਿੱਥੇ ਜਿੱਥੇ ਗੁਰੂ ਨਾਨਕ ਨਾਮ ਲੇਵਾ ਸਿੱਖ ਵਿਰਾਜ ਰਹੇ ਹਨ ਸ਼ਰਧਾ ਭਾਵਨਾ ਨਾਲ ਅੱਜ ਮਨਾ ਰਹੇ ਨੇ। ਉਸੇ ਲੜੀ ਦੇ ਤਹਿਤ ਅੰਮ੍ਰਿਤ ਵੇਲੇ ਤੋਂ ਸਜੇ ਹੋਏ ਦੀਵਾਨਾਂ ਦੇ ਅੰਦਰ ਇਸ ਪਾਵਨ ਪਵਿੱਤਰ ਸਥਾਨ 'ਤੇ
आप दिया ने सतगुर जी की इलाही बाणी दे रस पिने शब्द कीर्तन सरवण किते हन। आओ सा संगत कुछ कु मिनटों वास्ते आपो अपनी सुरती बिरती कागर करो, गुरमत विचारां नाल सांझ बनाइए। एक बार सारी संगत करो कृपालता, बख्शो असीस ते लाओ हाजरी। दोवें हथ जोड़ के श्री गुरु ग्रंथ साहिब महाराज जी नूं सीस झुका के गज के आखो जी वाहिगुरु जी का खालसा वाहिगुरु जी की फतेह। एक बार सारी संगत आखो सात संगत गज के वाहिगुरु जी का खालसा वाहिगुरु जी की फतेह। शहीद की जो मौत है वो कौम की हयात है, हयात तो हयात है वो मौत भी हयात है। शहीदां दी मौत कौम दी जिंदगी होया करदी है। सात संगत जिंदगी तां जिंदगी है पर शहीदां दी मौत भी कौम दी जिंदगी है। सतगुरु गुरु ग्रंथ साहिब महाराज जी दी पावन बाणी ने संत और सिपाही दी गल कीती। जदों संत दे गुणां दी व्याख्या गुरु ग्रंथ साहिब महाराज दी बाणी विच आई उदों साहिब ने एक गल कही, भाई संत दी व्याख्या नहीं कीती जा सकती, संत दी सिर्फ वड्याई हो सकती है। क्योंकि संत एक बहुत वड्डी हस्ती है, जिहड़ा सबर ते संतोख अंदर पक जाए वह शरीरधारी मनुख संत हो जांदा है। ते दूजी गल गुरु ग्रंथ साहिब महाराज दी बाणी ने सूरवीर योधे शहीदां दी गल कीती। शहीद कौन है? जिहदे अंदर सिदक पक्का हो जाए। जदों कोई सिदक और सबर की मूर्त बन जाता है वह शहीद होने की योग्यता रखता है। दो प्रमाण मैं गुरु ग्रंथ साहिब महाराज की बाणी चो कहांगा। पहली गल, हजूर ने जदों संत की व्याख्या की उदों साहब ने बचन कहे, सबर अंदर साबरी तन वै जालेन होन जीक खुदाए दे पेतना किसे देन। भाई जिन्हां दे अंदर सबर पक जांदा है वो संत हो जांदे ने, रब दे बिल्कुल नेड़े बह जांदे ने, पर दुनिया नूं कोई भेत नहीं दिंदे कि असी इस धरती उत्ते की बन गए। ये संत दी वड्याई है। जदों हजूर ने शहीद दी वड्याई कीती उदों सात संगत गल सिदक दी आई। भाई साहिब भाई गुरदास साहिब लिखदे, साबर सिदक शहीद भरम पौ खोबना। हुण संत ते शहीद नूं जदों सतगुरु जी ने संत ते सिपाही रवाब ते नगारा भगती ते शक्ति इक्को प्लेटफार्म ते इकट्ठी कीती उहदा नाम रख्या खालसा। जिस घर दे अंदर भगती भी है ते शक्ति भी है, रवाब नाल कीर्तन भी हुंदा है, अरदास तों बाद नगारा भी वजदा है, जिस घर दे अंदर चंद्रमे वर्गी ठंडश भाव निमरता है, जिहड़ा शब्द तुसीं कीर्तना तों सुणिया कीर्तन वालियां तों, वह गुरु के कीर्तनिया ने भाई गुरदास साहब की एक पौड़ी सुनाई। वो अंदर गुरसिखी की निशानी कही। गुरसिखी की निशानी की है? धरती पैरां हेठ है, धरती हेठ वसंदा पानी, पानी चले निमाण नो निर्मल शीतल शुद्ध प्राणी, बहु रंगी एक रंग होए सबना अंदर इको जानी, तपदा परोपकार नो ठंडे परोपकार बिहानी। इहदे अंदर साध संगत अत दी निम्रता दी गल कही। सिख दे अंदर इन्नी निर्माणता चंद्रमे वर्गी ठंडक होवे, पर दूजे पासे साध संगत कल्ली ठंडक नाल गल नहीं बनेगी, उसे सिख नूं खालसे नूं सूरज वर्गी तपश भी दित्ती। जदों दोवें चीजां इक्को प्लेटफार्म ते कट्ठियां होईयां उहदा नाम गुरु गोबिंद सिंह महाराज ने रख्या खालसा। इस पंथ का पहला नाम सी निर्मल पंथ। तुसी पढ़ते हो भाई गुरदास साहब ने लिखा, मारिया सिक्का जगत विच नानक निर्मल पंथ चलाया। जदों गुरु नानक साहब महाराज ने पंथ तोरिया उदों नाम रखिया निर्मल पंथ। निर्मल का अर्थ भी मैल तो रहत ते खालसे का अर्थ भी बिल्कुल शुद्ध जिहदे अंदर कोई मिलावट नहीं। मैं तुहानूं उस इतिहास नाल जोड़ना है
पर साध संगत अपन शुरू तो वेस विचारना पेगा। शस्त्र का अभ्यास गुरु घर के अंदर कदों शुरू होया? कल्ली भगती नहीं, शक्ति भी इस घर के अंदर उस दिन तो प्रचारी गई, क्योंकि शब्द ते शस्त्र का अभ्यास कट्ठा ही गुरमत के अंदर रखा गया। गुरु नानक साहब महाराज ने शब्द का अभ्यास दिता ते नाल शस्त्र के अभ्यास तो सिख नूं दूर नहीं किया। जिहड़ियां कौमां कोल कल्ला शब्द है, शस्त्र का अभ्यास नहीं, सात संगत तो कौमां दुनिया के नक्शे तो सहजे सहजे मिट जांदियां ने। मेरे नालों वध तुसीं हिस्टरी जानण वाले पढ़े लिखे बैठे हो, कदे जैनियां दा राज रहे हिंदुस्तान की धरती ते, अज जैनी उंगलियां ते गिणन वाले रह गए ने। कदे पारसियां ने पूरी दुनिया विच राज कीता है, अज पारसी तुहानूं पूरी दुनिया विच बहुत घट गिणती विच उंगलियां ते गिणन वाले बंदे ने। कदे हिंदुस्तान दा बादशाह बुद्धी रहा, अज हिंदुस्तान विच बुद्धी नज़र नहीं पैंदे। साध संगत इक्को ही कारण है, जिन्हां कौमां कोल शस्त्र दा अभ्यास नहीं वह कौमां दुनिया के नक्शे तो मिट जांदियां ने। अगे चलण वाले ईरखा करन वालियां कौमां घट गिणतियां नूं खा जांदियां ने। साध संगत इसे लिए सतगुर सच्चे पातशाह ने कला शब्द नहीं सिखां नूं नाल शस्त्र भी दिता है। थोड़ा जिहा मैं तुहाडा ध्यान दिवाउणा है, जदों पातशाह निर्मल पंथ के प्रचार लिए उदासी शुरू करते हैं, गुरु नानक साहब महाराज चलन लग्यां पातशाह ने तीन चीज़ां लईयां। यह मैं लाइव टैलीविजन तो भी एक दिन कथा कही। पहली चीज हजूर ने तुरन लग्यां कहा, मरदानिया रवाब लैनी है, बेबे नानकी कोलों 5 रुपये लैके रवाब लैके दिते। दूजा हजूर ने तुरन लग्यां झोली विच कागजां दी पोथी और नाल कलम ते दिवात लई। और तीजा तुरन लग्यां हजूर ने हथ विच डंडा पकड़ लिया। भाई मरदाने ने सवाल किया, ये भाई गुरदास साहब ने पौड़ी लिखी जिथे भाई गुरदास जी लिखते ने, आसा हथ किताब कश कुजा बाग मुसला धारी। उत्थे आसा हथ का अर्थ है हथ विच डंडा पकड़न। मरदान ने सवाल किया, बाबा दो गल्लां ते समझ पै गई, तीजी गल समझ नहीं आई। रवाब की समझ आ गई जदों तुसीं कीर्तन करोगे, मैं पातशाह संगीतक धुन रही रवाब राग बद रवाब बजावांगा। पातशाह अभी गल समझ पई पोथी क्यों चुकी है, जदों तुरकी बाणी तुहानूं उचारन होएगी। महाराज नाल दी नाल आपां जपजी साहिब की तरह शब्द भी लिखांगे। पातशाह पोथी शब्द लिखण वास्ते, रवाब शब्द गाण वास्ते, पर महाराज तीजी गल समझ नहीं पई हथ विच डंडा क्यों पकड़ लिया। ਇਹ ਤੇ ਬੁੱਢੇ ਬੰਦੇ ਨੂੰ ਸਹਾਰੇ ਵਾਸਤੇ ਚਾਹੀਦਾ। ਤੁਹਾਡਾ ਤਾਂ ਦੇ ਭਰ ਜਵਾਨੀ ਵਿੱਚ ਪੈਰ ਰੱਖ ਰਹੇ ਹੋ, ਨੌਜਵਾਨ ਜਵਾਨੀ ਦੇ ਅੰਦਰ ਕਿਸੇ ਦੇ ਹੱਥ ਵਿੱਚ ਡੰਡਾ ਹੋਵੇ ਉਹ ਚੰਗਾ ਨਹੀਂ ਲੱਗਦਾ। ਮਹਾਰਾਜ ਡੰਡਾ ਕਿਉਂ ਪਕੜਿਆ? ਪਾਤਸ਼ਾਹ ਨੇ ਬਚਨ ਕਹਿ ਮਰਦਾਨਿਆ, ਡੰਡਾ ਸ਼ਕਤੀ ਦਾ ਪ੍ਰਤੀਕ ਹੈ। ਡੰਡੇ ਤੋਂ ਬਗੈਰ ਦੁਨੀਆ ਦੇ ਅੰਦਰ ਸ਼ਕਤੀ ਦਾ ਪ੍ਰਤੀਕ ਨਹੀਂ ਕੋਈ ਮੰਨਿਆ ਜਾਂਦਾ। ਇੱਕ ਮੁਹਾਵਰਾ ਕਈ ਵਾਰ ਤੁਸੀਂ ਹਿੰਦੀ 'ਚ ਸਕੂਲਾਂ ਵਿੱਚ ਪੜ੍ਹਿਆ, ਉਹ ਮੁਹਾਵਰਾ ਸੀ, ਜਿਸ ਕੀ ਲਾਠੀ ਉਸ ਕੀ ਭੈਂਸ, ਜਿਹਦੇ ਹੱਥ ਦੇ ਅੰਦਰ ਡੰਡਾ ਹੈ ਸਾਧ ਸੰਗਤ ਦੁਨੀਆ ਉਹਦੇ ਹੁਕਮ ਵਿੱਚ ਚੱਲਦੀ ਹੈ। ਇਹ ਖਿਆਲ ਰੱਖਿਓ, ਡੰਡਾ ਸ਼ਕਤੀ ਦਾ ਪ੍ਰਤੀਕ ਹੈ, ਸ਼ਕਤੀਸ਼ਾਲੀ ਲੋਕ ਦੁਨੀਆ ਵਿੱਚ ਰਾਜ ਕਰਦੇ ਨੇ। ਤਾਂਹੀਓ ਗੁਰਮਤ ਦੇ ਅੰਦਰ ਸਾਹਿਬ ਨੇ ਬਚਨ ਕਿਹਾ, ਰਾਜ ਬਿਨਾਂ ਨੇ ਧਰਮ ਚੱਲੇ ਹੈ, ਧਰਮ ਬਿਨਾਂ ਸਭ ਦਲੇ ਮਲੇ ਹੈ। ਡੰਡਾ ਸ਼ਕਤੀ ਦਾ ਪ੍ਰਤੀਕ ਹੈ ਮਰਦਾਨਿਆ, ਆਪਾਂ ਜਿਸ ਧਰਮ ਦੇ ਪੰਥ ਦੇ ਪ੍ਰਚਾਰ ਲਈ ਚੱਲੇ ਹਾਂ, ਸੱਚ ਬੋਲੋਗੇ ਤੇ ਅਨੇਕਾਂ ਲੋਕ ਤੁਹਾਡੇ ਦੁਸ਼ਮਣ ਬਣਨਗੇ। ਇਸ ਸਾਕਤ ਨੂੰ ਸਾਧਣ ਵਾਸਤੇ ਡੰਡਾ ਹੱਥ ਵਿੱਚ ਜ਼ਰੂਰੀ ਹੈ। ਇੱਕ ਦਿਨ ਡੰਡਾ ਸ਼ਮਸ਼ੀਰ ਦਾ ਰੂਪ ਧਾਰਨ ਕਰੇਗਾ। ਕੱਲਾ ਗੁਰੂ ਨਾਨਕ ਸਾਹਿਬ ਮਹਾਰਾਜ ਨੇ ਨਹੀਂ, ਦੂਜੇ ਗੁਰੂ ਨਾਨਕ ਧੰਨ ਗੁਰੂ ਅੰਗਦ ਸਾਹਿਬ ਮਹਾਰਾਜ ਗੱਦੀ 'ਤੇ ਆਏ। ਇਤਿਹਾਸ ਪੜ੍ਹਿਓ, ਖਡੂਰ ਸਾਹਿਬ ਇੱਕ ਗੁਰਦੁਆਰਾ ਹੈ, ਉਹਦਾ ਨਾਮ ਹੈ ਗੁਰਦੁਆਰਾ ਮੱਲ ਅਖਾੜਾ ਸਾਹਿਬ। ਉੱਥੇ ਪਾਤਸ਼ਾਹ ਰੋਜ਼ ਸ਼ਾਮਾਂ ਨੂੰ ਸਿੱਖਾਂ ਦੇ ਸਰੀਰ ਦੀ ਕਸਰਤ ਕਰਾਉਂਦੇ, ਆਪਸ ਵਿੱਚ ਘੋਲ ਕਰਾਉਂਦੇ। ਉਹਦਾ ਭਾਵ ਅਰਥੀ ਇਹ ਸੀ, ਉਹ ਸਿੱਖੋ ਸਰੀਰ ਕਰਕੇ ਤੰਦਰੁਸਤ ਰਹੋਗੇ, ਜੇ ਸਰੀਰ ਵਿੱਚ ਸ਼ਕਤੀ ਹੋਏਗੀ ਤਾਂ ਤੁਸੀਂ ਬਾਹਰੀ ਤੌਰ 'ਤੇ ਭਗਤੀ ਵੀ ਕਰ ਸਕੋਗੇ। ਅਤੇ ਇਹ ਜ਼ਰੂਰ ਹੈ, ਸ਼ਕਤੀਸ਼ਾਲੀ ਸਰੀਰ ਹੀ ਦੁਸ਼ਮਣ ਨਾਲ ਲੜ ਸਕਦੇ ਨੇ, ਜੇ ਸਰੀਰ ਕਮਜ਼ੋਰ ਹੈ ਦੁਸ਼ਮਣਾਂ ਨਾਲ ਕਿਵੇਂ ਲੜੋਗੇ। ਗੁਰੂ ਨੇ ਪਹਿਲੇ ਦਿਨ ਤੋਂ ਸ਼ਕਤੀ ਅਤੇ ਭਗਤੀ ਇਕੱਠੀ ਰੱਖੀ। ਇਹ ਤੋਂ ਬਾਅਦ ਸਾਧ ਸੰਗਤ 10ਵੇਂ ਪਾਤਸ਼ਾਹ ਤੱਕ ਗੁਰੂ ਦੇ ਅੰਦਰ ਸਾਧ ਸੰਗਤ ਗੁਰਮਤ ਦੇ ਅੰਦਰ ਸ਼ਸਤਰਾਂ ਦਾ ਅਭਿਆਸ ਰਿਹਾ। ਸ਼੍ਰੀ ਗੁਰੂ ਹਰਗੋਬਿੰਦ ਸਾਹਿਬ ਮਹਾਰਾਜ ਨੇ ਤਾਂ
ਐਲਾਨ ਕਰ ਦਿੱਤਾ ਅੱਜ ਤੱਕ ਸਿੱਖ ਪ੍ਰਸ਼ਾਦ ਭੇਟਾ ਚੜਾਉਂਦੇ ਰਹੇ ਅੱਜ ਤੱਕ ਰੁਮਾਲੇ ਤੇ ਦੁਸ਼ਾਲੇ ਭੇਂਟ ਕਰਦੇ ਰਹੇ ਅੱਜ ਤੱਕ ਅਨਾਜ ਦੀਆਂ ਬੋਰੀਆਂ ਅੰਨ ਤੇ ਅਨਾਜ ਭੇਟਾ ਦਿੰਦੇ ਰਹੇ ਪਰ ਛੇਵੇਂ ਪਾਤਸ਼ਾਹ ਨੇ ਕਿਹਾ ਹੁਣ ਮੇਰੀ ਉਹ ਸਿੱਖ ਤੇ ਬੜੀ ਖੁਸ਼ੀ ਹੋਏਗੀ ਜਿਹੜਾ ਸਿੱਖ ਇਕੱਲਾ ਅਨਾਜ ਦੁਸ਼ਾਲੇ ਰੁਮਾਲੇ ਕੱਪੜੇ ਨਹੀਂ ਗੁਰੂ ਨੂੰ ਲਿਆ ਕੇ ਸ਼ਸਤਰ ਭੇਂਟ ਕਰੇਗਾ ਸਾਧ ਸੰਗਤ ਸ਼ਸਤਰ ਇੱਕ ਭੇਟਾ ਵਿੱਚ ਰੱਖ ਦਿੱਤਾ ਤਾਈਓ ਤੁਸੀਂ ਦਰਸ਼ਨ ਕਰ ਰਹੇ ਹੋ ਇੱਕ ਪਾਸੇ ਧੰਨ ਸ਼੍ਰੀ ਗੁਰੂ ਗ੍ਰੰਥ ਸਾਹਿਬ ਮਹਾਰਾਜ ਦਾ ਪ੍ਰਕਾਸ਼ ਹੈ ਦੂਜੇ ਪਾਸੇ ਗੁਰੂ ਗ੍ਰੰਥ ਸਾਹਿਬ ਦੀ ਗੋਦ ਚਰਨਾਂ ਦੇ ਅੰਦਰ ਸ਼ਸਤਰ ਸਜੇ ਹੋਏ ਨੇ ਇੱਥੇ ਵੀ ਤੁਸੀਂ ਦੀਦਾਰ ਪਾ ਰਹੇ ਹੋ ਹਰ ਤਖਤ ਤੇ ਹਰ ਗੁਰਦੁਆਰੇ ਦੇ ਅੰਦਰ ਗੁਰੂ ਗ੍ਰੰਥ ਸਾਹਿਬ ਮਹਾਰਾਜ ਦੇ ਸਨਮੁਖ ਸ਼ਸਤਰ ਸਜਾਏ ਜਾਂਦੇ ਨੇ ਇਹਦੀ ਮਰਿਆਦਾ ਸਾਧ ਸੰਗਤ ਸ਼ਸਤਰ ਤੇ ਸ਼ਬਦ ਨੂੰ ਇੱਕ ਜਗ੍ਹਾ ਤੇ ਇਕੱਠਿਆਂ ਕੀਤਾ ਸੰਤ ਤੇ ਸਿਪਾਹੀ ਨੂੰ ਇੱਕ ਜਗ੍ਹਾ ਤੇ ਇਕੱਠਿਆਂ ਕੀਤਾ ਇਹ ਗੁਰਮਤ ਦੇ ਅੰਦਰ ਪੂਰੀ ਦੁਨੀਆ ਦੇ ਅੰਦਰ ਪਹਿਲੀ ਵਾਰ ਹੋਇਆ ਖੈਰ ਛੇਵੇਂ ਪਾਤਸ਼ਾਹ ਨੇ ਸ਼ਸਤਰਾਂ ਦੀ ਮੰਗ ਕੀਤੀ ਛੇਵੇਂ ਪਾਤਸ਼ਾਹ ਨੇ ਫੌਜਾਂ ਰੱਖੀਆਂ ਛੇਵੇਂ ਪਾਤਸ਼ਾਹ ਨੇ ਸ਼ਿਕਾਰ ਖੇਡਿਆ ਛੇਵੇਂ ਪਾਤਸ਼ਾਹ ਨੇ ਚਾਰ ਜੰਗਾਂ ਲੜੀਆਂ ਤੇ ਚੌਵਾਂ ਵਿੱਚ ਜਿੱਤ ਪ੍ਰਾਪਤ ਕੀਤੀ ਦਸਵੇਂ ਪਾਤਸ਼ਾਹ ਦਾ ਵਕਤ ਆਉਂਦਾ ਸੱਤਵੇਂ ਪਾਤਸ਼ਾਹ ਅੱਠਵੇਂ ਤੇ ਨੌਵੇਂ ਪਾਤਸ਼ਾਹ ਦੀ ਕੋਈ ਜੰਗ ਨਹੀਂ ਪਰ ਸ਼ਸਤਰ ਦਾ ਅਭਿਆਸ ਜ਼ਰੂਰ ਰਿਹਾ ਦਸਵੇਂ ਪਾਤਸ਼ਾਹ ਦਾ ਵਕਤ ਆਇਆ ਸ੍ਰੀ ਗੁਰੂ ਗੋਬਿੰਦ ਸਿੰਘ ਮਹਾਰਾਜ ਜੀ ਨੇ ਇਸ ਚੀਜ਼ ਨੂੰ ਅਮਲੀ ਜਾਮਾ ਪਹਿਨਾ ਦਿੱਤਾ ਜਿਹੜੇ ਸ਼ਸਤਰ ਗੁਰੂ ਨੇ ਭੇਟਾ ਵਿੱਚ ਮੰਗੇ ਸਨ ਕਲਗੀਧਰ ਪਾਤਸ਼ਾਹ ਨੇ ਉਹ ਸ਼ਸਤਰ ਰਹਿਤ ਵਿੱਚ ਪਾ ਦਿੱਤੇ ਅੱਜ ਤੋਂ ਬਾਅਦ ਜਿਹੜੇ ਸਿੱਖ ਨੇ ਮੇਰੇ ਸਿੱਖੀ ਦੀ ਰਹਿਤ ਰੱਖਣੀ ਹੈ ਉਹ ਸ਼ਸਤਰਾਂ ਦਾ ਧਾਰਨੀ ਹੋਵੇ ਇੱਕ ਮਰਿਆਦਾ ਅੱਜ ਦੇ ਦਿਨ ਬਦਲੀ 30 ਮਾਰਚ ਸਨ 1699 ਈਸਵੀ ਦੀ ਵਿਸਾਖੀ ਨੂੰ ਇਤਿਹਾਸ ਪੜ੍ਹੋ 1699 ਦੀ ਵਿਸਾਖੀ ਜਿਹੜਾ ਅੱਜ ਆਪਾਂ ਦਿਨ ਮਨਾ ਰਹੇ ਅੱਜ ਦੇ ਦਿਨ ਗੁਰੂ ਨੇ ਕੱਲਾ ਖੰਡੇ ਵਾਟੇ ਦੀ ਪੌਲਿਸ਼ ਕਰਕੇ ਸਿੱਖਾਂ ਨੂੰ ਸ਼ਸਤਰ ਦੀ ਰਹਿਤ ਹੀ ਨਹੀਂ ਦਿੱਤੀ ਇੱਕ ਬੜੀ ਚੀਜ਼ ਗੁਰਮਤ ਅੰਦਰ ਸਾਧ ਸੰਗਤ ਤਬਦੀਲ ਹੋਈ 9 ਪਾਤਸ਼ਾਹੀਆਂ ਤੱਕ ਅਬਲੇ ਤੇ 10 ਪਾਤਸ਼ਾਹੀਆਂ ਤੱਕ 1699 ਤੱਕ 1699 ਦੀ ਵਿਸਾਖੀ ਤੱਕ ਇਹ ਕੁਝ ਗੁਰਮਤ ਵਿੱਚ ਰਿਹਾ ਜਿਹੜੇ ਸਿੱਖ ਨੇ ਸਿੱਖੀ ਧਾਰਨ ਕਰਨੀ ਉਹ ਗੁਰੂ ਦੇ ਚਰਨ ਧੋ ਕੇ ਚਰਨ ਪੌਲ ਪੀਂਦਾ ਸੀ 1699 ਦੀ ਵਿਸਾਖੀ ਨੂੰ ਮਰਿਆਦਾ ਬਦਲ ਦਿੱਤੀ ਅੱਜ ਤੋਂ ਬਾਅਦ ਜਿਹਨੇ ਸਿੱਖੀ ਧਾਰਨ ਕਰਨੀ ਹੈ ਉਹ ਖੰਡੇ ਵਾਟੇ ਦੀ ਪੌਲ ਅੰਮ੍ਰਿਤ ਛਕੇਗਾ ਗੁਰੂ ਦੇ ਪੰਜਾਂ ਪਿਆਰਿਆਂ ਵੱਲੋਂ ਤਿਆਰ ਕੀਤਾ ਅੰਮ੍ਰਿਤ ਪਾਨ ਕਰੇ ਉਹ ਸਿੱਖ ਸਿੱਖੀ ਦੇ ਅੰਦਰ ਦਾਖਲਾ ਲੈ ਲਵੇ ਸਾਧ ਸੰਗਤ 1699 ਈਸਵੀ ਦੀ ਵਿਸਾਖੀ ਅੱਜ ਦੇ ਦਿਨ ਹਜ਼ੂਰ ਨੇ ਸਟੇਜ ਉੱਤੇ ਆ ਕੇ ਇੱਕ ਅਨੋਖੀ ਚੀਜ਼ ਦੀ ਮੰਗ ਕੀਤੀ ਦੇਖਿਓ ਕਦੇ ਇਹ ਚੀਜ਼ਾਂ ਜੋੜ ਕੇ ਇਤਿਹਾਸ ਵਿੱਚੋਂ ਛੇਵੇਂ ਪਾਤਸ਼ਾਹ ਪ੍ਰਸ਼ਾਦ ਭੇਟਾ ਦੇ ਅੰਦਰ ਇਕੱਲੇ ਸਾਧ ਸੰਗਤ ਰੁਮਾਲੇ ਦੁਸ਼ਾਲੇ ਕੱਪੜਾ ਅਨਾਜ ਇਹਨਾਂ ਤੋਂ ਇਲਾਵਾ ਕਹਿੰਦੇ ਨੇ ਮੈਨੂੰ ਸ਼ਸਤਰ ਦੀ ਭੇਟਾ ਚਾਹੀਦੀ ਹੈ ਜਦੋਂ ਵਕਤ ਦਸਵੇਂ ਪਾਤਸ਼ਾਹ ਦਾ ਆਇਆ ਅੱਜ ਦੇ ਦਿਨ ਹਜ਼ੂਰ ਨੇ ਬੜੀ ਅਨੋਖੀ ਭੇਟਾ ਦੀ ਮੰਗ ਕੀਤੀ ਸਾਹਿਬ ਨੇ ਕਿਹਾ ਅੱਜ ਤੱਕ ਰੁਮਾਲੇ ਦੁਸ਼ਾਲੇ ਅਨਾਜ ਭੇਟਾ ਕਰਨ ਵਾਲਿਓ ਤੁਸੀਂ ਸ਼ਸਤਰ ਭੇਟ ਕਰਦੇ ਰਹੇ ਅੱਜ ਮੈਂ ਸਿੱਖਾਂ ਕੋਲੋਂ ਇੱਕ ਭੇਟਾ ਮੰਗਣੀ ਹੈ ਅੱਜ ਭੇਟਾ ਸ਼ਸਤਰਾਂ ਦੀ ਨਹੀਂ ਸ਼ਸਤਰ ਪਹਿਨਣ ਵਾਲਿਓ ਅੱਜ ਮੈਨੂੰ ਸਿਰ ਦੀ ਭੇਟਾ ਚਾਹੀਦੀ ਸਭ ਹੈਰਾਨ ਹੋ ਗਏ ਮਹਾਰਾਜ ਸ਼ਸਤਰਾਂ ਤੱਕ ਤਾਂ ਠੀਕ ਸੀ ਪਰ ਸਿਰ ਦੀ ਭੇਟਾ ਤੇ ਗੱਲ ਹੀ ਅਨੋਖੀ ਹੈ ਜਦੋਂ ਹਜ਼ੂਰ ਨੇ 80,000 ਦੇ ਇਕੱਠ ਵਿੱਚ ਪਹਿਲੇ ਸਿਰ ਦੀ ਮੰਗ ਕੀਤੀ ਇੱਕ ਸਿੱਖ ਨੇ ਉੱਠ ਕੇ ਹੱਥ ਜੋੜ ਕੇ ਸਿਰ ਝੁਕਾ ਦਿੱਤਾ ਪਾਤਸ਼ਾਹ ਪੁੱਛਦੇ ਨੇ ਸੀਸ ਦੇ ਸਕਣਾ ਮਹਾਰਾਜ ਸੀਸ ਹਾਜ਼ਰ ਹੈ ਕੀ ਨਾਮ ਹੈ ਬਈ ਉਹਨੇ ਕਹਿ ਦੀ ਮੇਰਾ ਨਾਮ ਭਾਈ ਦਇਆ ਰਾਮ ਪਾਤਸ਼ਾਹ ਪੁੱਛਦੇ ਨੇ ਕਿੱਥੋਂ ਆਏ ਹੱਥ ਜੋੜ ਕੇ ਮਹਾਰਾਜ ਮੈਂ ਲਾਹੌਰ ਦੀ ਧਰਤੀ ਤੋਂ ਆਏ ਕਲਗੀਧਰ ਪਾਤਸ਼ਾਹ ਬੜੇ ਪ੍ਰਸੰਨ ਹੋਏ ਕਹਿਣ ਲੱਗੇ ਲਾਹੌਰ ਦੀ ਧਰਤੀ ਤੇ ਵੀ ਦਇਆ ਪੈਦਾ ਹੋ ਗਈ ਹਜ਼ੂਰ ਅੰਦਰ ਲੈ ਗਏ ਇਤਿਹਾਸ ਕਹਿੰਦਾ ਸੀਸ ਵੱਢ ਦਿੱਤਾ ਗਿਆ ਲਹੂ ਨਾਲ ਲੱਥ ਪੱਥ ਸ਼ਮਸ਼ੀਰ ਲੈ ਕੇ ਪਾਤਸ਼ਾਹ ਫਿਰ ਬਾਹਰ ਆਏ ਉੱਚੀ ਆਵਾਜ਼ ਵਿੱਚ ਕਿਹਾ ਮੈਨੂੰ ਇੱਕ ਸਿਰ ਦੀ ਭੇਟਾ ਹੋਰ ਚਾਹੀਦੀ ਹੁਣ 2 ਨੰਬਰ ਤੇ ਸਿਰ ਦੇਣਾ ਬਹੁਤ ਔਖਾ ਸੀ ਤੁਸੀਂ ਕਹੋਗੇ 1 ਨੰਬਰ ਤੇ ਸਿਰ ਦੇਣਾ ਸੌਖਾ ਤੇ 2 ਤੇ ਔਖਾ ਕਿਉਂ ਕਿਉਂਕਿ ਸਾਧ ਸੰਗਤ ਪਹਿਲਾਂ ਸੀਸ ਦੇਣ ਲੱਗਿਆਂ ਹੋ ਸਕਦਾ ਕਿਸੇ ਦੇ ਮਨ ਵਿੱਚ ਹੋਵੇ ਐਵੇਂ ਗੁਰੂ ਨੇ ਸਿਰ ਮੰਗਿਆ ਕਿਹੜਾ ਵੱਢਣ ਲੱਗਾ ਪਰ ਸਾਧ ਸੰਗਤ ਜਦੋਂ ਸਿਰ ਵੱਢ ਕੇ ਸ਼ਮਸ਼ੀਰ ਲਹੂ ਨਾਲ ਲੱਥ-ਪੱਥ ਬਾਹਰ ਆਏ ਹੋਣਗੇ ਉਦੋਂ ਤਾਂ ਸਭ ਬੈਠਿਆਂ ਦੇ ਅੰਦਰ ਭਰਮ ਮੁੱਕ ਗਿਆ ਹੋਣਾ ਜੇ ਪਹਿਲੇ ਦਾ ਸਿਰ ਵੱਢ ਦਿੱਤਾ ਦੂਜਾ ਵਢਾਉਣ ਲਈ ਕਿਵੇਂ ਤਿਆਰ ਹੋਇਆ ਸਾਧ ਸੰਗਤ ਦੂਜਾ ਸੀਸ ਦੇਣਾ ਬਹੁਤ ਔਖਾ ਸੀ ਪਰ ਗੁਰੂ ਦਾ ਇੱਕ ਸਿੱਖ ਉੱਠ ਖਲੋਤਾ ਹੱਥ ਜੋੜ ਕੇ ਜੀ ਮੇਰਾ ਸੀਸ ਪ੍ਰਵਾਨ ਕਰੋ ਸਹਿਬ ਪੁੱਛਦੇ ਨਾਮ ਕੀ ਹੈ ਜੀ ਮੇਰਾ ਨਾਮ ਧਰਮ ਚੰਦ ਕਿੱਥੋਂ ਆਏ ਹੱਥ ਜੋੜ ਕੇ ਜੀ ਮੈਂ ਹਸਤਨਾਪੁਰ ਦਿੱਲੀ ਤੋਂ ਆਇਆ ਹੁਣ ਦੋਵੇਂ ਸ਼ਹਿਰਾਂ ਤੇ ਦੋਵਾਂ ਨਾਵਾਂ ਦਾ ਇਤਿਹਾਸ ਸੁਣਿਓ
मैं संकेत विच कहने नूं ध्यान नाल सुणिया। पहला नाम भाई दया राम, धर्म चलाउण वास्ते दया अत्यंत जरूरी है। दया तो बगैर धर्म पैदा नहीं हुंदा। साध संगत, जिथे दया ना होवे उत्थे धर्म कदे नहीं हो सकता। ਇਹ ਗੱਲ ਗੁਰੂ ਨਾਨਕ ਸਾਹਿਬ ਮਹਾਰਾਜ ਨੇ ਕਹਿ ਦਿੱਤੀ ਸੀ। ਤੁਸੀਂ ਰੋਜ਼ ਪੜ੍ਹਦੇ ਹੋ, ਅੱਜ ਵੀ ਪੜ੍ਹ ਕੇ ਆਏ ਹੋ, ਜਿੱਥੇ ਸਾਹਿਬ ਕਹਿੰਦੇ ਨੇ ਧੌਲ ਧਰਮ ਦਇਆ ਕਾ ਪੁੱਤ। ਭਾਈ ਧਰਮ ਦਇਆ ਦਾ ਪੁੱਤਰ ਹੈ, ਜੇ ਦਇਆ ਨਹੀਂ ਤਾਂ ਧਰਮ ਹੋ ਨਹੀਂ ਸਕਦਾ। ਧੌਲ ਧਰਮ ਦਇਆ ਕਾ ਪੁੱਤ, ਪੜੋ ਸੰਤੋਖ ਥਾਪ ਰੱਖਿਆ ਜਿਨ ਸੂਤ। ਇੱਕ ਵਾਰ ਪੜੋ, ਤੁਹਾਨੂੰ ਯਾਦ ਰਹੇਗਾ। ਧੌਲ ਧਰਮ ਦਇਆ ਕਾ ਪੂਤ, ਸੰਤੋਖ ਥਾਪ ਰੱਖਿਆ ਜਿਨ ਗੱਜ ਕੇ ਕਹੋ। ਧੌਲ ਧਰਮ ਦਇਆ ਕਾ, ਸੰਤੋਖ ਥਾਪ ਰੱਖਿਆ ਜਿਨ। ਦਇਆ ਤੋਂ ਧਰਮ ਪੈਦਾ ਹੁੰਦਾ ਹੈ, ਜੇ ਦਇਆ ਨਹੀਂ ਧਰਮ ਕਦੇ ਨਹੀਂ। ਇਹ ਗੱਲ ਤੁਸੀਂ ਯਾਦ ਰੱਖਿਓ। ਜਿਹੜਾ ਬੰਦਾ ਕਿਸੇ ਦੇ ਦੁੱਖਾਂ ਵਿੱਚ ਖੁਸ਼ ਹੋ ਰਿਹਾ, ਉਹ ਬੰਦਾ ਕਦੇ ਧਰਮੀ ਨਹੀਂ ਹੋ ਸਕਦਾ। ਜਿਹੜਾ ਗੁਆਂਢੀ ਦੇ ਦੁੱਖ ਵਿੱਚ ਖੁਸ਼ੀ ਮਨਾਉਂਦਾ, ਮਾਫ਼ ਕਰਿਓ, ਕਿੰਨੇ ਵੀ ਪਾਠ ਕਰਾਉਂਦਾ ਫਿਰੇ, ਉਹਨੂੰ ਗੁਰੂ ਕਦੇ ਧਾਰਮਿਕ ਹੋਣ ਦਾ ਦਰਜਾ ਨਹੀਂ ਦੇਣਗੇ। ਧਰਮੀ ਉਹ ਬੰਦਾ ਹੈ ਜਿਹਦੇ ਅੰਦਰ ਦੁੱਖ ਵੇਖ ਕੇ ਦਿਲ ਪਿਘਲ ਜਾਏ। ਕਿਸੇ ਦਾ ਦੁੱਖ ਵੇਖ ਕੇ ਤੁਹਾਨੂੰ ਦਇਆ ਆ ਜਾਏ, ਜੇ ਕਿਸੇ ਦੇ ਦੁੱਖ ਵਿੱਚ ਖੁਸ਼ ਹੋ ਰਹੇ ਹੋ, ਫਿਰ ਤੁਸੀਂ ਧਰਮੀ ਅਖਵਾਉਣ ਦੇ ਹੱਕਦਾਰ ਨਹੀਂ। ਪਰ ਮਾਫ਼ ਕਰਿਓ, ਅੱਜ ਬੰਦਾ ਕੁਦਰਤੀ ਤੌਰ 'ਤੇ ਇਹ ਦੁਨੀਆ ਦਾ ਨਿਜ਼ਾਮ ਇੱਦਾਂ ਦਾ ਬਣ ਗਿਆ, ਅੱਜ ਦਾ ਬੰਦਾ ਆਪਣੇ ਦੁੱਖਾਂ ਤੋਂ ਇੰਨਾ ਦੁਖੀ ਨਹੀਂ ਜਿੰਨਾ ਗੁਆਂਢੀ ਦੇ ਸੁੱਖਾਂ ਤੋਂ ਦੁਖੀ ਹੋ ਰਿਹਾ। ਉਹ ਕਿਉਂ ਸੁਖੀ ਕਿਉਂ ਬੈਠੇ? ਜੇ ਕਿਸੇ ਦੇ ਸੁੱਖਾਂ ਵਿੱਚ ਦੁਖੀ ਹੋ, ਕਿਸੇ ਦੇ ਦੁੱਖ ਵਿੱਚ ਖੁਸ਼ ਹੋ ਰਹੇ ਹੋ, ਤੁਸੀਂ ਧਰਮੀ ਨਹੀਂ। ਧਰਮ ਦਇਆ ਤੋਂ ਪੈਦਾ ਹੁੰਦਾ। ਹਜ਼ੂਰ ਨੇ ਕਿਹਾ ਦਇਆ ਜ਼ਰੂਰੀ ਸੀ ਮੇਰੇ ਪੰਥ ਲਈ, ਆ ਦਇਆ ਰਾਮ, ਪਰ ਜਿਹੜੀ ਧਰਤੀ ਤੋਂ ਤੂੰ ਆਇਆ ਉੱਥੋਂ ਬੜੀ ਮੁਸ਼ਕਲ ਨਾਲ ਦਇਆ ਪੈਦਾ ਹੋਈ ਹੈ। ਮਹਾਰਾਜ, ਮੁਸ਼ਕਲ ਨਾਲ ਕਿਉਂ? ਹਜ਼ੂਰ ਨੇ ਕਿਹਾ ਲਾਹੌਰ ਦਇਆ ਤੋਂ ਖਾਲੀ ਹੈ। ਇਤਿਹਾਸ ਪੜ੍ਹਿਓ, ਲਾਹੌਰ ਦੇ ਅੰਦਰ ਸਭ ਤੋਂ ਵੱਧ ਸ਼ਹਾਦਤਾਂ ਹੋਈਆਂ, ਲਾਹੌਰ ਦੇ ਅੰਦਰ ਸਭ ਤੋਂ ਵੱਧ ਜ਼ੁਲਮ ਹੋਏ, ਨਿੱਕੇ ਨਿੱਕੇ ਬੱਚਿਆਂ ਦੇ ਟੁੱਟੇ ਕਰਕੇ ਮਾਵਾਂ ਦੇ ਗਲਾਂ 'ਚ ਪਾਏ ਲਾਹੌਰ ਦੀ ਧਰਤੀ 'ਤੇ। ਸਾਧ ਸੰਗਤ ਬੰਦ ਬੰਦ ਕੱਟਿਆ ਲਾਹੌਰ ਦੀ ਧਰਤੀ 'ਤੇ, ਤੱਤੀ ਤਵੀ 'ਤੇ ਬਿਠਾ ਕੇ ਸ਼ਹੀਦ ਕੀਤਾ ਗੁਰੂ ਅਰਜਨ ਦੇਵ ਮਹਾਰਾਜ ਨੂੰ ਲਾਹੌਰ ਦੀ ਧਰਤੀ 'ਤੇ। ਸਭ ਤੋਂ ਵੱਧ ਸ਼ਹੀਦੀਆਂ ਲਾਹੌਰ ਦੀ ਧਰਤੀ 'ਤੇ। ਜਦੋਂ ਗੁਰੂ ਨਾਨਕ ਸਾਹਿਬ ਮਹਾਰਾਜ ਲਾਹੌਰ ਗਏ ਸੀ ਨਾ, ਉਦੋਂ ਪਾਤਸ਼ਾਹ ਨੇ ਕਿਹਾ ਮਰਦਾਨਿਆਂ ਰਾਤ ਨਹੀਂ ਰਹਿਣਾ ਲਾਹੌਰ। ਹਜ਼ੂਰ ਤੋਂ ਪੁੱਛਿਆ ਮਹਾਰਾਜ ਕਿਉਂ? ਕਹਿੰਦੇ ਲਾਹੌਰ ਜ਼ਹਿਰ ਦਾ ਘਰ ਹੈ। ਇਹ ਗੱਲ ਗੁਰੂ ਨਾਨਕ ਸਾਹਿਬ ਮਹਾਰਾਜ ਨੇ ਕਹਿ ਦਿੱਤੀ। ਸਲੋਕ ਮਹੱਲਾ ਪਹਿਲਾ, ਲਾਹੌਰ ਸ਼ਹਿਰ ਜ਼ਹਿਰ ਕਹਿਰ ਸਵਾ ਪਹਿਰ। ਤੇ ਸਾਧ ਸੰਗਤ, ਪਰ ਗੁਰੂ ਨਾਨਕ ਸਾਹਿਬ ਤੋਂ ਪੁੱਛਿਆ ਮਰਦਾਨੇ, ਮਹਾਰਾਜ ਜੇ ਸ਼ਹਿਰ ਜ਼ਹਿਰ ਦਾ ਘਰ ਹੈ, ਫਿਰ ਆਪਾਂ ਆਏ ਕਿਉਂ? ਮਹਾਰਾਜ ਇਸ ਸ਼ਹਿਰ ਵਿੱਚ ਕਿਉਂ ਆਉਣਾ ਸੀ? ਕਹਿੰਦੇ ਭਾਈ ਦਇਆ ਦਾ ਬੀਜ ਬੀਜਣਾ ਸੀ। ਦੇਖੀ ਮਰਦਾਨਿਆ, ਇੱਕ ਦਿਨ ਦਇਆ ਦਾ ਫਲ ਉੱਗਣਾ। ਇੱਥੋਂ ਗੁਰੂ ਨਾਨਕ ਸਾਹਿਬ ਦੇ ਚਰਨ ਪਏ, ਗੁਰੂ ਅਮਰਦਾਸ ਮਹਾਰਾਜ ਦੇ ਚਰਨ ਪਏ, ਗੁਰੂ ਰਾਮਦਾਸ ਮਹਾਰਾਜ ਦਾ ਪ੍ਰਕਾਸ਼ ਲਾਹੌਰ ਹੋਇਆ, ਗੁਰੂ ਅਰਜਨ ਦੇਵ ਮਹਾਰਾਜ ਦੀ ਸ਼ਹਾਦਤ ਲਾਹੌਰ ਹੋਈ, ਪਾਤਸ਼ਾਹ ਦੇ ਚਰਨ ਲਾਹੌਰ ਪਏ। ਇੱਕ ਦਿਨ ਵਕਤ ਆਇਆ, ਫਿਰ ਲਾਹੌਰ ਦੀ ਧਰਤੀ ਤੋਂ ਦਇਆ ਪੈਦਾ ਹੋਈ। ਭਾਈ ਦਇਆ ਰਾਮ ਲਾਹੌਰ ਤੋਂ ਆ ਕੇ ਸੀਸ ਦਿੰਦੇ ਨੇ, ਦੂਜਾ ਸੀਸ ਦਿੱਲੀ ਦੀ ਧਰਤੀ ਤੋਂ ਧਰਮ ਚੰਦ ਸਾਹਿਬ ਨੇ ਕਿਹਾ ਬੜੀ ਮੁਸ਼ਕਲਾਂ ਨਾਲ ਦਿੱਲੀਓਂ ਧਰਮ ਪੈਦਾ ਹੋਇਆ। ਦਿੱਲੀ ਦੀ ਧਰਤੀ 'ਤੇ ਅੱਜ ਤੱਕ ਧਰਮ ਨਹੀਂ ਰਿਹਾ। ਹਿੰਦੁਸਤਾਨ ਦੇ ਤਖ਼ਤ 'ਤੇ ਦਿੱਲੀ 'ਤੇ ਜੋ ਵੀ ਬੈਠੇ, ਉਹ ਬੰਦਾ ਆਪਣਾ ਧਰਮ ਗੁਆ ਕੇ ਤਖ਼ਤ 'ਤੇ ਬੈਠਾ। ਕਿਉਂ? ਸਾਧ ਸੰਗਤ, ਜਿੰਨੇ ਰਾਜੇ ਬੈਠੇ, ਜੇ ਜਹਾਂਗੀਰ ਬਹਿੰਦਾ ਉਹ ਆਪਣਿਆਂ ਦਾ ਕਤਲ ਕਰਕੇ ਬਹਿੰਦਾ, ਜੇ ਸ਼ਾਹਜਹਾਂ ਬਹਿੰਦਾ ਆਪਣਿਆਂ ਦਾ ਕਤਲ ਕਰਕੇ ਦਿੱਲੀ ਦੇ ਤਖ਼ਤ 'ਤੇ ਬਹਿੰਦਾ, ਜੇ ਔਰੰਗਜ਼ੇਬ ਤਖ਼ਤ 'ਤੇ ਬੈਠਾ ਆਪਣੀ ਸਕੀ ਭੈਣ ਭਰਾ ਦਾ ਕਤਲ ਕੀਤਾ, ਆਪਣੇ ਪਿਓ ਸ਼ਾਹਜਹਾਂ ਨੂੰ ਭੁੱਖਾ ਅਤੇ ਪਿਆਸਾ ਆਗਰੇ ਦੇ ਕਿਲੇ 'ਚ ਮਾਰ ਦਿੱਤਾ। ਇੰਨੇ ਧਰਮ ਤੋਂ ਸੱਖਣੇ ਬੰਦੇ ਦਿੱਲੀ ਵਿੱਚ ਰਹੇ। ਮਾਫ਼ ਕਰਿਓ, ਇਹ ਦਿੱਲੀ ਦੇ ਤਖ਼ਤ ਦਾ ਇਤਿਹਾਸ ਅੱਜ ਤੱਕ ਰਿਹਾ। ਜਿਹੜੇ ਬੰਦੇ ਦਿੱਲੀ ਦੇ ਤਖ਼ਤ 'ਤੇ ਸ਼ਬਦ ਤੋਂ ਸੱਖਣੇ ਬੈਠੇ ਨੇ, ਉਹ ਬੰਦਿਆਂ ਦੇ ਅੰਦਰ ਕਦੇ ਧਰਮ ਨਹੀਂ ਰਿਹਾ। ਮੈਨੂੰ ਮਾਫ਼ ਕਰਿਓ, ਅੱਜ ਵੀ ਕੀ ਤੁਸੀਂ ਮਹਿਸੂਸ ਕਰਦੇ ਹੋ ਕਿ ਦਿੱਲੀ ਦੇ ਤਖ਼ਤ 'ਤੇ ਬੈਠਾ ਅੱਜ ਵੀ ਹਿੰਦੁਸਤਾਨ ਦਾ ਰਾਜਾ? ਸਾਧ ਸੰਗਤ, ਉਹ ਬੰਦਾ ਧਰਮੀ ਅਖਵਾਉਣ ਦਾ ਹੱਕਦਾਰ ਨਹੀਂ। ਜਿਹੜੇ ਬੰਦੇ ਦੇ ਮੱਥੇ 'ਤੇ 200 ਤੋਂ ਵੱਧ ਕਿਸਾਨਾਂ ਦੀ ਮੌਤ ਦਾ ਦੋਸ਼ ਹੋਵੇ, ਉਹ ਬੰਦਾ ਧਰਮੀ ਕਿਵੇਂ ਹੋ ਸਕਦਾ? 200 ਤੋਂ ਵੱਧ ਕਿਸਾਨ ਸ਼ਹੀਦ ਹੋ ਗਏ ਨੇ,
अज तक उहदे दिल अंदर दया नहीं, इहदा मतलब बंदा धर्मी नहीं। साध संगत यह ठीक है, दाढ़ी वधा के भगवा भेक पा के कही जावे मैं धर्मी है, अयोध्या का मंदिर बना के कवे लोग मैनू भगवान मोदी कहन, पर साध संगत बंदा धर्मी नहीं हो सकता, क्योंकि किसे दे एक पुत मर जाए तो लोगों नू दया आती है। ये अधर्मी बंदे की निशानी है, वो अंदर धर्म नहीं। इन्ने किसानों की मौत हो गई, दिल में पूरी दया नहीं। मैं रात भी एक दीवान में गया, 26 जनवरी एक नौजवान दे गोली लगी, तुसी वेख्या ट्रैक्टर पलट के उहदी मौत हो, जदों गोली वजी साध संगत मैनू माफ करियो, वह नौजवान नवनीत सिंह जिहदे गोली लग के 26 जनवरी दिल्ली की धरती ते उहदी शहीदी होई, उहदा विआह होया अजे 17 दिन होए सी। साध संगत जिस बच्ची दे हत्थां दी मेहंदी भी फिक्की ना पई होवे, उहदे घर वाले नूं गोली मार के कोई शहीद कर दे तां वी हुक्मरानां दे दिल विच दया नहीं, इहदा मतलब दिल्ली दे तख्त ते बैठे बंदे कदे धर्मी नहीं हो सकदे। खैर, दिल्ली दी धरती धर्म तो सखणी रही, पर उस धरती तो गुरु ने कृपा करके धर्म पैदा किया। पता किवें? उसे धरती ते गुरु हरकृष्ण साहब दे चरण पए, उसे धरती ते गुरु तेग बहादुर महाराज की शहादत हुई, और सतगुरु गुरु तेग बहादुर महाराज की शहादत तो बाद साध संगत 24 सालों बाद दिल्ली तो धर्म पैदा होया। 1699 भाई धर्म चंद आके सीस दिंदे, तीजा सीस गुरु गोबिंद सिंह महाराज ने मंगया, एक सिख उठ के हाथ जोड़ के आया, मेरा सीस हाजिर है। पातशाह बोले भी नाम की है जी? हिम्मत राय। हजूर खुश होके बोले, धर्म चलाउण लई हिम्मत चाहीदी सी, मेरे पंथ नूं हिम्मत दी लोड़ सी। आ हिम्मत राय, इह तां दस कित्थों आया? हाथ जोड़ के आ जी, मैं जगन्नाथपुरी तो आया। कलगीधर पातशाह कहिंदे ने, वाह गुरु नानक दे चरण पए ने, जगन्नाथपुरी तो भी हिम्मत पैदा हो गई। कदे जगन्नाथपुरी का इतिहास पढ़ियो, उत्थे पातशाह दा अज भी गुरद्वारा आरती साहब। साध संगत उत्थे कृष्ण की एक मूर्ति है, उस मूर्ति दियां बाहां नहीं, उहदा इतिहास कारीगरां दे देवते विश्वकर्मा नाल जुड़े। उत्थों दे राजे ने भगती करके विश्वकर्मा दे कोलों मूर्ति बनवाई, ते राजे दी मूर्ति मंग मन के विश्वकर्मा ने मूर्ति बनाउणी शुरू कीती, नाल शर्त रखी जदों तक मूर्ति बन नहीं जांदी कोई दर्शन नहीं करेगा। राजे ने शर्त तां मन ली, पर अपने वचन तों मुकर गया। उहदे मन च आया, जिद्दण मूर्ति बन गई सब ने वेख लैणी है, मैं राजा कादा होया? उन्हें साध संगत अद्धी रात नूं पर्दा चुक के चोरी मूर्ति वेख लई। उस तों बाद विश्वकर्मा ने मूर्ति अगे नहीं बनाई, अज तक जगन्नाथपुरी दे मंदर विच बिना बाहां तों मूर्ति पई है। जिस बंदे दीआं बाहां ना होण उहदी हिम्मत नहीं हुंदी। हिम्मत बाहां कोटगढ़ दरवाजा बल्ब खीरी दी, दोवां बाहां तों सखणियां अज भी उह मूर्ति उत्थे पई है। गुरु नानक साहिब दे चरण पए, उत्थे शब्द का अभ्यास हुंदा रहा, 10वें जामे विच हिम्मत पैदा होकर साध संगत जगन्नाथपुरी तो आनंदपुर साहब आ गई। इहदा इतिहास होर भी है, तुहानू पता है। हुण वक्त इन्ना नहीं, मैं विस्थार विच कम। 8वें पातशाह ने जिहदे सिर ते छटी रख के गुंगे कोलों अर्थ कराए सन, उसे गुंगे भाई छज्जू झीवर का पुत्र भाई हिम्मत राय 3 नंबर ते गुरु गोबिंद सिंह महाराज नूं सीस पेंट कर दे। साध संगत गुरु सिर ते छटी रख दे, लोगों दीआं बुत्तियां करन वाले बादशाह बन जांदे ने। ये मेरे गुरु की नज़र होई, जिहड़ा लोगों दीआं बुत्तियां करके पानी पिलाउंदा सी, जिहनूं गुंगा बहरा छज्जू झूर लोग कहिंदे सन, मेरे गुरु की नज़र होई, समरथ गुरु सिर हथ धरियो, गुरकिन्नी कृपा हर नाम दियो, उस छज्जू की कुल विच साध संगत भाई हिम्मत राय जी पैदा होए। तीजे प्यारे भाई हिम्मत राय, चौथा सीस मंगिया, हथ जोड़ के एक सिर आके सीस चुका दिता। हजूर पुछदे, सिखा की नाम है? महाराज मोकम चंद। सतगुरु बड़े खुश होए। मोकम का अर्थ हुंदा दृढ़ता। जिन्नी देर किसी के अंदर दृढ़ता ना हो, ताकतवर बंदे भी हार जाते हैं। हिम्मत वाले बंदे जंग विच हार जाते हैं जे दृढ़ता ना हो। दृढ़ता अत्यंत जरूरी है। पातशाह ने वचन कह, किहड़ी धरती तो आए हो? मोकम चंद बोलिया, जी मैं द्वारका तो आया। पातशाह बड़े प्रसन्न होकर कलगीधर पातशाह बोले, श्री गुरु गोबिंद सिंह महाराज कहन लगे, ओ द्वारका जिथे लोगों में दृढ़ता नहीं सी, गुरु नानक की नज़र नाल द्वारका चों दृढ़ता पैदा हो। द्वारका में एक मंदिर है जी, बड़ा हिस्टोरिकली मंदिर है, उहदा नाम है रणछोड़ मंदिर।
ਦੁਆਪਰ ਦਾ ਅਵਤਾਰ ਮਦਾਨੇ ਜੰਗ ਵਿੱਚੋਂ ਰਣ ਛੱਡ ਕੇ ਭੱਜ ਗਿਆ। ਜਦੋਂ ਬਸੀਮਾ ਟੱਪਿਆ ਰਾਕਸ਼ ਮੁਰ ਉਹਨੂੰ ਬਸੀਮੇ ਤੋਂ ਬਾਹਰ ਜਾ ਕੇ ਮਾਰ ਦਿੱਤਾ। ਉੱਥੇ ਇਤਿਹਾਸ ਲਿਖਿਆ ਮੰਦਿਰ ਦੇ ਬਾਹਰ, ਕ੍ਰਿਸ਼ਨ ਰਣ ਛੱਡ ਕੇ ਭੱਜੇ, ਰਣ ਛੋੜ ਮੰਦਿਰ ਰਹੇ। ਮੇਰੇ ਗੁਰੂ ਨਾਨਕ ਨੇ ਉਸ ਧਰਤੀ 'ਤੇ ਐਸਾ ਸ਼ਬਦ ਅਤੇ ਸ਼ਸਤਰ ਦਾ ਅਭਿਆਸ ਦਿੱਤਾ। ਇੱਕ ਦਿਨ ਵਕਤ ਆਇਆ, ਉਸ ਧਰਤੀ ਤੋਂ ਦ੍ਰਿੜਤਾ ਪੈਦਾ ਹੋ ਗਈ। ਕਲਗੀਧਰ ਪਾਤਸ਼ਾਹ ਨੇ ਕਿਹਾ, ਲੈ ਮੁਕਮ ਚੰਦ, ਅੱਜ ਤੇਰਾ ਸੀਸ ਲੈ ਕੇ ਪੰਥ ਵਿੱਚ ਦ੍ਰਿੜਤਾ ਭਰ ਦੇਣੀ ਹੈ। ਅੱਜ ਤੋਂ ਬਾਅਦ ਮੇਰਾ ਕੋਈ ਵੀ ਸਿੱਖ ਮੈਦਾਨ ਛੱਡ ਕੇ ਨਹੀਂ ਭੱਜੇਗਾ, ਭਾਵੇਂ ਚਾਲੀਆਂ ਨੂੰ 10 ਲੱਖ ਨਾਲ ਲੜਨਾ ਪੈ ਜਾਏ। ਸਿੱਖ ਸੀਨੇ ਵਿੱਚ ਗੋਲੀਆਂ ਖਾਣਗੇ ਪਰ ਮੈਦਾਨ ਛੱਡ ਕੇ ਨਹੀਂ ਭੱਜਣਗੇ। ਸਾਧ ਸੰਗਤ, ਇਤਿਹਾਸ ਹੈ, ਗੁਰੂ ਕਾ ਖਾਲਸਾ ਕਦੇ ਮੈਦਾਨ ਛੱਡ ਕੇ ਨਹੀਂ ਭੱਜਿਆ। ਸਾਧ ਸੰਗਤ, ਇਹ ਦ੍ਰਿੜਤਾ ਭਾਈ ਮੁਕਮ ਚੰਦ ਕਰਕੇ। ਪੰਜਵਾਂ ਸੀਸ ਗੁਰੂ ਨੇ ਮੰਗਿਆ। ਇੱਕ ਸਿੱਖ ਹੱਥ ਜੋੜ ਕੇ ਸੀਸ ਝੁਕਾਉਂਦਾ, 80,000 ਦੇ ਇਕੱਠ ਵਿੱਚੋਂ 40 ਤੋਂ ਵੱਧ ਹਜ਼ਾਰ, 40-45 ਹਜ਼ਾਰ ਬੰਦਾ ਭੱਜ ਗਿਆ। ਗਿਣਤੀ ਦੇ ਬੰਦੇ ਰਹਿ ਗਏ। ਸਭ ਹੈਰਾਨ ਸੀ, ਆਹ ਗੁਰੂ ਸੀਸ ਕਿਵੇਂ ਮੰਗਣ ਲੱਗ ਪਿਆ। ਅੱਜ ਤੱਕ ਭੇਟਾ ਦੁਸ਼ਾਲਿਆਂ ਰੁਮਾਲਿਆਂ ਸ਼ਸਤਰਾਂ ਦੀ ਚੱਲਦੀ ਰਹੀ ਹੈ। ਸ਼ਸਤਰ ਤੱਕ ਭੇਟਾ ਭੇਂਟ ਕਰਨੀ ਠੀਕ ਸੀ, ਪਰ ਸਿਰ ਕੌਣ ਭੇਟਾ ਮੰਗਦਾ? ਉਹ ਵੀ ਗੁਰੂ ਇੱਕ ਇੱਕ ਲਿਜਾ ਕੇ ਅੰਦਰ ਵੱਢ ਰਿਹਾ। ਜਦੋਂ ਪੰਜਵੇਂ ਸੀਸ ਦੀ ਮੰਗ ਕੀਤੀ, ਪੰਡਾਲ ਵਿੱਚੋਂ ਕਈ ਕੱਚੇ ਬੰਦੇ ਖਿਸਕ ਗਏ। ਸਾਧ ਸੰਗਤ, ਇਹ ਕੱਚਿਆਂ ਬੰਦਿਆਂ ਦਾ ਰਸਤਾ ਨਹੀਂ, ਇਹ ਬੜਾ ਪਕਿਆਈ ਵਾਲਾ ਰਸਤਾ ਹੈ। ਪਰ ਤਮ ਪੱਕਾ ਵੀ ਬੰਦਾ ਉਹ ਹੋ ਸਕਦਾ ਜਿਹਦੀ ਕੰਢ ਉੱਤੇ ਗੁਰੂ ਦੀ ਕਿਰਪਾ ਹੋਵੇ। ਗੁਰੂ ਦੀ ਕਿਰਪਾ ਤੋਂ ਬਗੈਰ ਆਪਾਂ ਪੱਕੇ ਵੀ ਨਹੀਂ ਹੋ ਸਕਦੇ। ਕੋਈ ਬੰਦਾ ਕਵੇ ਨਾ, ਮੈਂ ਬੜਾ ਪੱਕਾ ਜੀ ਰਹਿਤ ਵਿੱਚ, ਮਾਫ ਕਰਿਓ, ਵੱਡਿਆਂ ਵੱਡਿਆਂ ਦੀਆਂ ਰਹਿਤਾਂ ਟੁੱਟ ਜਾਂਦੀਆਂ ਨੇ। ਜੇ ਮੇਰੇ ਗੁਰੂ ਕਲਗੀਧਰ ਪਾਤਸ਼ਾਹ ਦਾ ਹੱਥ ਹੋਵੇ, ਮੇਰਾ ਗੁਰੂ ਗੋਬਿੰਦ ਸਿੰਘ ਸੱਚਾ ਪਾਤਸ਼ਾਹ ਕਦੇ ਨਹੀਂ ਡੋਲਣ ਦਿੰਦਾ। ਸਾਧ ਸੰਗਤ, ਇਹ ਗੁਰੂ ਦੀ ਕਿਰਪਾ ਨਾਲ ਰਹਿਤ ਰਹਿੰਦੀ ਹੈ। ਖੈਰ, ਪੰਜਵਾਂ ਸੀਸ ਜਦੋਂ ਮੰਗਿਆ, ਭਾਈ ਸਿੱਖ ਨੇ ਉੱਠ ਕੇ ਸਿਰ ਝੁਕਾਇਆ। ਹਜ਼ੂਰ ਪੁੱਛਦੇ, ਨਾਮ ਕੀ ਹੈ? ਜੀ, ਮੇਰਾ ਨਾਮ ਸਾਹਿਬ ਚੰਦ ਹੈ। ਕਿੱਥੋਂ ਆਏ ਹੋ? ਮਹਾਰਾਜ, ਬਿਦਰ ਦੀ ਧਰਤੀ ਤੋਂ। ਕਲਗੀਧਰ ਪਾਤਸ਼ਾਹ ਬੜੇ ਪ੍ਰਸੰਨ ਹੋਏ। ਹਜ਼ੂਰ ਕਹਿੰਦੇ, ਜਿਹਦੇ ਵਿੱਚ 4 ਗੁਣ ਆ ਜਾਣ ਉਹਨੂੰ ਸਹਿਬੀ ਜ਼ਰੂਰ ਮਿਲਦੀ ਹੈ। ਕਿਹੜੇ 4 ਗੁਣ? ਪਹਿਲਾਂ ਦਇਆ, ਦੂਜਾ ਧਰਮ, ਤੀਜੀ ਹਿੰਮਤ, ਚੌਥੀ ਦ੍ਰਿੜਤਾ। ਜਿਸ ਬੰਦੇ ਦੇ ਅੰਦਰ 4 ਗੁਣ ਹੋਣ ਉਹਨੂੰ ਦੁਨੀਆਂ ਵਿੱਚ ਪਾਤਸ਼ਾਹੀ ਜ਼ਰੂਰ ਮਿਲਦੀ ਹੈ, ਉਹਨੂੰ ਦੁਨੀਆਂ ਵਿੱਚ ਸਹਿਬੀ ਦਾ ਮੁਕਾਮ ਮਿਲਦਾ। ਪਾਤਸ਼ਾਹ ਨੇ ਕਿਹਾ, ਮੇਰੇ ਪੰਥ ਵਿੱਚ 4 ਗੁਣ ਆ ਗਏ ਨੇ, ਹੁਣ ਸਹਿਬੀ ਲੈਣ ਤੋਂ ਕੋਈ ਰੋਕ ਨਹੀਂ ਸਕਦਾ। ਆ ਸਾਹਿਬ ਚੰਦ, ਸੀਸ ਭੇਂਟ ਕਰ, ਮੇਰੇ ਪੰਥ ਦਾ ਤਾਜ ਬਣ ਕੇ ਅੱਜ ਸੱਜ। ਹਜ਼ੂਰ ਨੇ 5ਵੇਂ ਨੰਬਰ 'ਤੇ ਸੀਸ ਲਿਆ। ਪੁੱਛਿਆ, ਬਿਦਰ ਤੋਂ ਆਇਆ? ਹਾਂ ਮਹਾਰਾਜ। ਕਲਗੀਧਰ ਪਾਤਸ਼ਾਹ ਕਹਿੰਦੇ, ਚਲੋ, ਦੁਆਪਰ ਦੀ ਅਧੂਰੀ ਗੱਲ ਅੱਜ ਪੂਰੀ ਹੋ ਗਈ। ਮਹਾਰਾਜ ਕਿਵੇਂ? ਸੱਚੇ ਪਾਤਸ਼ਾਹ ਨੇ ਕਿਹਾ, ਬਿਦਰ ਦੀ ਧਰਤੀ 'ਤੇ ਦੁਆਪਰ ਦੇ ਅਵਤਾਰ ਨੇ ਅਲੂਣਾ ਸਾਗ ਖਾਧਾ ਸੀ ਬਿਦਰ ਦੀ ਕੁੱਲੀ ਵਿੱਚ। ਅਲੂਣਾ ਸਾਗ ਹੀ ਨਹੀਂ ਖਾਧਾ, ਘੜੇ ਦਾ ਠੰਡਾ ਪਾਣੀ ਵੀ ਪੀਤਾ। ਜਦੋਂ ਹਸਤਨਾਪੁਰ ਦਾ ਰਾਜਾ ਦੁਰਯੋਧਨ ਪੁੱਛਦਾ, ਜੀ ਸਾਨੂੰ ਅਮੀਰ ਉੱਚੇ ਰਿਸ਼ਤੇਦਾਰਾਂ ਨੂੰ ਛੱਡ ਕੇ ਬਿਦਰ ਨੀਚ ਦੇ ਘਰ ਕਿਉਂ ਚਲੇ ਗਏ? ਉਹਦੀ ਕੁੱਲੀ ਵਿੱਚ ਕੀ ਮਿਲਿਆ? ਕ੍ਰਿਸ਼ਨ ਨੇ ਜਵਾਬ ਦਿੱਤਾ, ਉਹ ਤੇਰੇ ਮਹਿਲਾਂ ਦੀ ਖੀਰ ਅਤੇ ਬਿਦਰ ਦਾ ਲੂਣਾ ਸਾਗ ਮੈਨੂੰ ਇੱਕ ਬਰਾਬਰ ਲੱਗਦਾ। ਤੇਰੇ ਮਹਿਲਾਂ ਦਾ ਦੁੱਧ ਅਤੇ ਬਿਦਰ ਦੀ ਕੁੱਲੀ ਦੇ ਅੰਦਰ ਠੰਡਾ ਘੜੇ ਦਾ ਪਾਣੀ, ਮੈਨੂੰ ਦੁੱਧ ਅਤੇ ਪਾਣੀ ਇੱਕ ਬਰਾਬਰ ਲੱਗਾ। ਗੁਰੂ ਗ੍ਰੰਥ ਸਾਹਿਬ ਮਹਾਰਾਜ ਦੀ ਬਾਣੀ ਪੜ੍ਹੋ, ਇਹਦਾ ਜ਼ਿਕਰ ਬਾਬਾ ਕਬੀਰ ਸਾਹਿਬ ਨੇ ਕੀਤਾ, ਜਿੱਥੇ ਕਹਿੰਦੇ ਨੇ, ਕ੍ਰਿਸ਼ਨ ਜਦੋਂ ਬਿਦਰ ਦੀ ਕੁੱਲੀ ਵਿੱਚ ਰਹੇ, ਇਹ ਗੱਲ ਦੁਰਯੋਧਨ ਨੂੰ ਕਹੀ ਕਿ ਇਹ ਰਾਜਨ, ਯਾਦ ਰੱਖ, ਤੇਰੇ ਅੰਦਰ ਅਹੰਕਾਰ ਮਾਨ ਸੀ, ਪਰ ਤੇਰੀਆਂ ਖੀਰਾਂ ਦੇ ਬਰਾਬਰ ਬਿਦਰ ਦਾ ਲੂਣਾ ਸਾਗ, ਤੇਰੇ ਦੁੱਧ ਦੇ ਬਰਾਬਰ ਬਿਦਰ ਦਾ ਪਾਣੀ। ਖੀਰ ਸਮਾਨ ਸਾਗ ਮੈਂ ਪਾਇਆ, ਗੁਣ ਗਾਵਤ ਰਹਿਣ ਬਿਹਾਨੀ, ਕਬੀਰ ਕੋ ਠਾਕੁਰ ਅੰਦ ਬਨੋਦੀ, ਜਾਤ ਨਾ ਕਾਹੂ ਕੀ ਮਾਨੀ। ਕਹਿਣ ਲੱਗੇ, ਮੈਂ ਤੇਰੇ ਘਰ ਦੀ ਖੀਰ ਤੇ ਬਿਦਰ ਦਾ ਸਾਗ, ਮੈਨੂੰ ਅਲੂਣਾ ਸਾਗ ਵੀ ਖੀਰ ਵਰਗਾ ਲੱਗਾ। ਪਰ ਸਾਧ ਸੰਗਤ, ਭਗਤੀ ਤੇ ਹੰਕਾਰ ਦੀ ਬਰਾਬਰਤਾ ਵਾਲੀ ਗੱਲ ਤੇ ਗਲਤ ਹੋ ਗਈ ਨਾ। ਫਿਰ ਭਗਤੀ ਕਰਨ ਵਾਲੇ ਦੇ ਬਰਾਬਰ, ਇਹਦਾ ਮਤਲਬ ਰਾਜਾ ਹੋ ਸਕਦਾ? ਪਰ ਸ੍ਰੀ ਗੁਰੂ ਗ੍ਰੰਥ ਸਾਹਿਬ ਮਹਾਰਾਜ ਦੀ ਬਾਣੀ ਨੇ ਫਿਰ ਨਿਰਣਾ ਦਿੱਤਾ, ਨਹੀਂ, ਹਰ ਸਮਾਨ ਕਉ, ਹਰ ਸਮਾਨ ਨਹੀਂ ਰਾਜਾ। ਚਾਰ ਛਪੇਰੇ ਢੂੰਡ ਕੇ ਵੇਖ ਲਓ, ਰੱਬ ਦੇ ਨਾਮ ਜਪਣ ਵਾਲਿਆਂ ਦੇ ਬਰਾਬਰ ਕੋਈ ਰਾਜਾ ਨਹੀਂ ਹੋ ਸਕਦਾ। ਕਉ ਹਰ ਸਮਾਨ ਨਹੀਂ ਰਾਜਾ। ਇਹ ਭੂਪਤ ਸਭ 4 ਦਿਵਸ ਕੇ ਝੂਠੇ ਕਰਤ ਦੇ ਵਾਜਾ। ਜਦੋਂ ਗੱਲ ਮਾਣ ਦੇਣ ਦੀ ਆਈ, ਗੁਰੂ ਨਾਨਕ ਸਾਹਿਬ ਮਹਾਰਾਜ ਨੇ ਭਾਈ ਲਾਲੋ ਦਾ ਬਿਦਰ ਦਾ ਪ੍ਰਸ਼ਾਦਾ ਕੱਲਾ ਸਾਧ ਸੰਗਤ ਨਹੀਂ ਛਕਿਆ, ਇਹ ਦੇਖੋ ਇਤਿਹਾਸ ਪੜ੍ਹ ਕੇ, ਕੱਲਾ ਹਜ਼ੂਰ ਨੇ ਕੋਦਰੇ ਦਾ ਪ੍ਰਸ਼ਾਦਾ ਹੀ ਨਹੀਂ ਛਕਿਆ। ਭਾਈ ਲਾਲੋ ਨੂੰ ਕਿਹਾ, ਮੈਂ ਬਰਾਬਰ ਨਹੀਂ ਕਵਾਂਗਾ,
कि तेरा कुदरे दा प्रशादा ते मलक भागो दी खीर पूरे बराबर ने। नहीं भाई लालो, तेरे ये बेदर कुदरे दे प्रशादे दे बराबर कदे भी उस मलक भागो दे पूरे जां खीर नहीं हो सकती। हजूर ने कहा किथे तेरे कुदरे दे अमृत वर्गे प्रशादे ते किथे जहर लोकां दी रतन चोरी होई देसी घिओ दे पूरे। साहब ने कहा कदे बराबर नहीं हो सकता। लै भाई लालो, जिहड़ी गल द्वापर दे अंदर बिदर नूं बराबरता नहीं मिली, अज तैनूं असीं उचाई ते बराबरता दवांगे। कृष्ण ने साग ते खीर नूं बराबर दस्सिया, पर गुरु ने कुदरे दा प्रशादा ते मलक भागो दे पूड़िया नूं बराबर नहीं कहा। मलक भागो दा नाम गुरु ग्रंथ साहब की बाणी विच नहीं, भाई लालो दा नाम कई बार गुरु ग्रंथ साहब की बाणी च लिखिया। इको शब्द में साहब ने कहा जैसी में आवे खसम की बाणी तैसना करी गिहान बे लालो, पाप की जंजल है काबलों ताया, जोरी मंगे दान बे लालो, शर्म धर्म दो छप खलोए, कूड़ फिरे प्रधान बे लालो, काजियां बमना की गल थकी, अगद पड़े शैतान बे लालो। इन्नी वार गुरु ग्रंथ साहब की बाणी में लालो का नाम। पातशाह ने कहा जिथे दुनिया गुरु नानक नूं याद करेगी उत्थे भाई लालो तैनूं भी याद करेगी। गीता दे अंदर बिदर दा कोई जिक्र नहीं, पर गुरु ग्रंथ साहब दी बाणी दे अंदर ए याद रखियो साध संगत भाई लालो दा कई बार जिक्र है। उस बिदर दे नाम उत्ते शहर वसिया सी बिदर। साहब ने कहा बिदर द्वापर अंदर नीच रहा, पर बिदर दी धरती तो आया साहब चंद, अज मेरे पंथ दी शान बनेगा। लै साहब चंद सीस पेंट कर, तू मेरे खालसा पंथ दी सभी बनेगा। पंजां दा सीस लैके खंडे वाटे दी पॉलिश कई, परत के पंजां नूं सुरजीत करके गुरु गोबिंद सिंह महाराज ने अमृत मंगया। कलगीधर पातशाह ने खंडे वाटे दी पॉल पंजां तो लई, गोविंद राय तो गोविंद सिंह सज गए। उदन साहब ने बचन कह खालसा मेरी जान की जान। हजूर ने कहा आ जिहड़ा अज पंथ खालसा सजे ये मैनूं जान तो भी प्यार है। उदन साहब ने कहा खालसा हमारी सौज, खालसा हमारी मौज, खालसा हमारी फौज, जीत की निशानी है। उस दिन पंजा नूं साज के खालसा कह के बचन कहा कि खालसा अकाल पुरख की फौज, प्रगट्यो खालसा परमात्म की मौज, खालसा मेरो मुख है अंगा, खालसे के हो सत सत संगा, खालसा मेरो इष्ट सुहिरद, खालसा मेरो कईत विरद, हो खालसे का खालसा मेरो ओत पोत सागर बंदे। जदों पातशाह ने इन्ना वड्डा मान दिता उदों सिखां ने भी कहा वाह सच्चे पातशाह, अज तक इदां कदे नहीं होया, दुनिया के इतिहास में गुरु गुरु रहे ते चेला चेला ही रहे। पर पातशाह अज पहली बार होया महाराज तुसीं चेले नूं गुरु ते गुरु नूं चेला बना। वाह सतगुरु वाह, प्रगट्यो पुरख मर्द अगंबड़ा, बरियाम अकेला वाह वाह गोबिंद सिंह अपे गुर चेला। ओ पंजे खालसे फिर श्री गुरु गोबिंद सिंह महाराज तो कुरबान जाके कहिंदे ने भुल्ले मार्ग जिन्हें बताया, ऐसा गुरबट भागी पाया, सिमर मना राम नाम चितारे, वस रहे हिरदे गुर चरण प्यारे। अज दे दिन खालसा पंथ की सिरजना की, पंजां जणियां गुरु गोबिंद सिंह महाराज नूं खंडे वाटे की पौल छकाई। हजूर ने ऐलान किया अज तो बाद शस्त्र रहत है, केस रहत है, अज तो बाद कंगा कड़ा कृपान कशहरा सिख की रहत है, अज तो बाद बिना अमृत तो कोई मेरा सिख नहीं। सात संगत उदन पंजे खालसे ते संगत होरना नूं भी बाद में अमृत पान कराया। श्री गुरु गोबिंद सिंह महाराज की वड्याई करके पंजे खालसे कह रहे सन वाह सतगुरा, अज तो बड़ा बड़ा माण अपने सिखां नूं दित्ता है, पहला अमृत पान कराया फिर साडे कोलों अमृत मंगया। सच्चे पातशाह अज गुरु चेला ते चेला गुरु बना दिता। वड्याई करके पंजे खालसे कहिंदे ने जो आनंदपुर साहब की धरती उत्ते गुरु के खालसिया ने गुरु की वड्याई विच कहा, अपा भी वह पंक्ति गज के पढ़नी है। एक बार श्री गुरु गोबिंद सिंह महाराज तो कुरबान ते बलिहार जाके पढ़ो, ऐसे गुर का बल बल जाइए, आप मुकत मोहे तारे, ऐसे गुर का बल बल जाइए, आप मुकत मोहे तारे, ऐसे गुर का बल बल
ਆਪ ਮੁਕਤ। ਸਾਰੀ ਸੰਗਤ ਪੜੋ, ਜਿਹੜੀ ਸੰਗਤ ਨਮਸਕਾਰ ਕਰਨ ਵਾਸਤੇ ਖੜੀ ਹੈ, ਜਦੋਂ ਤੱਕ ਤੁਹਾਡੀ ਵਾਰੀ ਮੱਥਾ ਟੇਕਣ ਦੀ ਨਹੀਂ ਆਉਂਦੀ ਸੱਚੇ ਪਾਤਸ਼ਾਹ ਨੂੰ, ਅੱਖਾਂ ਬੰਦ ਕਰਕੇ ਗੱਜ ਕੇ ਪੜੋ। ਤੁਹਾਡੀ ਆਵਾਜ਼ ਸਾਧ ਸੰਗਤ ਇਹ ਪੰਡਾਲ ਤੋਂ ਬਾਹਰ ਹੀ ਨਹੀਂ ਬਲਕਿ ਦੂਰ ਨਹਿਰ ਤੱਕ ਜਾਣੀ ਚਾਹੀਦੀ ਹੈ। ਇੱਥੇ ਬੈਠਿਆਂ ਧਿਆਨ ਧਰੋ, ਤੁਹਾਡੀ ਹਾਜ਼ਰੀ ਸ਼੍ਰੀ ਅਨੰਦਪੁਰ ਸਾਹਿਬ ਲੱਗੇਗੀ। ਕਹੋ ਗੁਰੂ ਦੇ ਪਿਆਰ ਵਿੱਚ, ਐਸੇ ਗੁਰ ਕਾ ਵਲ ਬਲ ਜਾਈਏ, ਆਪ ਮੁਕਤ ਮੋਹਿ ਤਾਰੇ, ਐਸੇ ਗੁਰ ਕਾ ਵਲ ਬਲ ਜਾਈਏ, ਆਪ ਮੁਕਤ ਮੋਹਿ ਤਾਰੇ, ਐਸੇ ਗੁਰ ਕਾ ਵਲ ਆਪ ਮੁਕਤ ਐਸੇ ਗੁਰ ਕਾ ਵਲ ਬਲ ਆਪ ਮੁਕਤ ਐਸੇ ਗੁਰ ਕਾ ਵਲ ਬਲ ਜਾਈਏ, ਐਸੇ ਗੁਰ ਕਾ ਵਲ ਬਲ ਜਾਈਏ, ਐਸੇ ਗੁਰ ਕਾ ਐਸੇ ਗੁਰ ਕਾ ਐਸੇ ਗੁਰ ਕਾ ਵਲ ਬਲ ਜਾਈਏ, ਐਸੇ ਗੁਰ ਕਾ ਵਲ ਬਲ ਜਾਈਏ, ਐਸੇ ਗੁਰ ਕਾ ਐਸੇ ਗੁਰ ਕਾ। ਧੰਨ ਸ੍ਰੀ ਗੁਰੂ ਗੋਬਿੰਦ ਸਿੰਘ ਜੀ, ਧੰਨ ਸ੍ਰੀ ਗੁਰੂ ਗੋਬਿੰਦ ਸਿੰਘ ਜੀ, ਧੰਨ ਸ੍ਰੀ ਗੁਰੂ ਧੰਨ ਸ੍ਰੀ ਗੁਰੂ ਗੋਬਿੰਦ ਸਿੰਘ ਜੀ, ਧੰਨ ਸ੍ਰੀ ਗੁਰੂ ਗੋਬਿੰਦ ਸਿੰਘ ਜੀ, ਧੰਨ ਸ੍ਰੀ ਗੁਰੂ ਧੰਨ ਧੰਨ ਗੁਰੂ ਧੰਨ ਪੰਜ ਪਿਆਰੇ, ਧੰਨ ਗੁਰੂ ਧੰਨ ਪੰਜ ਪਿਆਰੇ, ਧੰਨ ਗੁਰੂ ਧੰਨ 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 ਗੁਰੂ ਧੰਨ ਪੰਜ ਪਿਆਰੇ, ਧੰਨ ਗੁਰੂ ਧੰਨ ਪੰਜ ਪਿਆਰੇ, ਧੰਨ ਗੁਰੂ ਧੰਨ ਪੰਜ ਧੰਨ ਸ੍ਰੀ ਗੁਰੂ ਗੋਬਿੰਦ ਸਿੰਘ ਜੀ, ਧੰਨ ਸ੍ਰੀ ਗੁਰੂ ਗੋਬਿੰਦ ਸਿੰਘ ਜੀ, ਧੰਨ ਸ੍ਰੀ ਗੁਰੂ ਐਸੇ ਗੁਰ ਕਾ ਵਲ ਬਲ ਜਾਈਏ, ਗੁਰ ਕਾ ਵਲ ਬਲ ਜਾਈਏ, ਐਸੇ ਗੁਰ ਕਾ ਐਸੇ ਗੁਰ ਕਾ ਵਲ ਬਲ ਜਾਈਏ, ਆਪ ਮੁਕਤ ਮੋਹਿ ਤਾਰੇ, ਐਸੇ ਗੁਰ ਕਾ ਵਲ ਬਲ ਜਾਈਏ, ਆਪ ਮੁਕਤ ਮੋਹਿ ਤਾਰੇ, ਐਸੇ ਗੁਰ ਕਾ ਵਲ ਬਲ ਆਪ ਮੁਕਤ ਐਸੇ ਗੁਰ ਕਾ ਵਲ ਬਲ ਆਪ ਮੁਕਤ ਮੋਹਿ। ਅੱਜ ਦੇ ਦਿਨ ਸ਼੍ਰੀ ਗੁਰੂ ਗੋਬਿੰਦ ਸਿੰਘ ਮਹਾਰਾਜ ਜੀ ਨੇ ਭਾਈ ਦਇਆ ਰਾਵ ਨੂੰ ਦਇਆ ਸਿੰਘ ਸਜਾਇਆ, ਭਾਈ ਹਿੰਮਤ ਰਾਏ ਤੋਂ ਭਾਈ ਹਿੰਮਤ ਸਿੰਘ ਬਣਾਏ, ਭਾਈ ਧਰਮ ਚੰਦ ਤੋਂ ਭਾਈ ਧਰਮ ਸਿੰਘ ਕਰ ਦਿੱਤੇ, ਭਾਈ ਮੋਕਮ ਚੰਦ ਤੋਂ ਭਾਈ ਮੋਕਮ ਸਿੰਘ ਬਣਾਏ, ਭਾਈ ਦਇਆ ਰਾਮ ਤੋਂ ਦਇਆ ਸਿੰਘ, ਭਾਈ ਸਾਹਿਬ ਚੰਦ ਤੋਂ ਸਾਹਿਬ ਸਿੰਘ ਬਣਾ। ਕੱਲਾ ਸਾਧ ਸੰਗਤ ਪੰਜਾਂ ਪਿਆਰਿਆਂ ਨੂੰ ਨਹੀਂ, ਕਲਗੀਆਂ ਵਾਲੇ ਨੇ ਖੁਦ ਅੰਮ੍ਰਿਤ ਪਾਨ ਕੀਤਾ, ਆਪਣਾ ਨਾਮ ਵੀ ਬਦਲ ਕੇ ਗੋਬਿੰਦ ਰਾਏ ਤੋਂ ਗੋਬਿੰਦ ਸਿੰਘ ਰੱਖ ਲਿਆ। ਇੱਕ ਚੀਜ਼ ਇਤਿਹਾਸ ਪੜ੍ਹਿਓ, ਜਿਹੜਾ ਨਾਮ ਖਾਲਸਿਆਂ ਨੂੰ 1699 ਈਸਵੀ ਦੀ ਵਿਸਾਖੀ ਨੂੰ ਦਿੱਤਾ,
ਜਿਹੜਾ ਹੁਕਮ ਪਾਤਸ਼ਾਹ ਨੇ ਅੱਜ ਦੇ ਦਿਨ ਖਾਲਸਿਆਂ ਨੂੰ ਕਰਨਾ ਸੀ, ਸਿੱਖੋ ਅੱਜ ਤੋਂ ਬਾਅਦ ਤੁਹਾਡੇ ਘਰ ਵਿੱਚ ਕੋਈ ਪੁੱਤਰ ਧੀ ਜਨਮ ਲਵੇ, ਸਿੱਖ ਦੇ ਘਰ ਵਿੱਚ ਜਦੋਂ ਬੱਚਾ ਬੱਚੀ ਜਨਮ ਲਏ, ਅੱਧਾ ਨਾਮ ਗੁਰੂ ਗੋਬਿੰਦ ਸਿੰਘ ਮਹਾਰਾਜ ਨੇ ਪਹਿਲੇ ਰੱਖ ਕੇ ਹੁਕਮ ਕਰ ਦਿੱਤਾ, ਬੱਚੀ ਦਾ ਜਨਮ ਹੋਵੇ ਤੇ ਕੌਰ ਰੱਖਣੇ, ਪੁੱਤਰ ਦਾ ਜਨਮ ਹੋਵੇ ਤੇ ਸਿੰਘ ਰੱਖਣੇ। ਇਹ ਕੱਲਾ ਸਾਧ ਸੰਗਤ ਸਾਨੂੰ ਹੁਕਮ ਨਹੀਂ, ਪਾਤਸ਼ਾਹ ਨੇ ਸਾਨੂੰ ਹੁਕਮ ਕਰਨ ਤੋਂ ਪਹਿਲਾਂ ਇਹ ਗੁਰੂ ਗੋਬਿੰਦ ਸਿੰਘ ਮਹਾਰਾਜ ਨੇ ਆਪਣੇ ਪਰਿਵਾਰ ਤੇ ਹੁਕਮ ਲਾਗੂ ਕੀਤਾ। ਇਤਿਹਾਸ ਪੜ੍ਹਿਓ, ਸੰਨ 1686 ਵਿੱਚ ਸ਼੍ਰੀ ਗੁਰੂ ਗੋਬਿੰਦ ਸਿੰਘ ਮਹਾਰਾਜ ਜੀਆਂ ਦੇ ਵੱਡੇ ਸਾਹਿਬਜ਼ਾਦੇ ਦਾ ਜਨਮ ਹੁੰਦਾ। ਉੱਧਰ ਭੰਗਾਣੀ ਦੀ ਜੰਗ ਜਿੱਤੀ ਗਈ, ਉੱਧਰ ਵੱਡੇ ਸਾਹਿਬਜ਼ਾਦੇ ਦਾ ਜਨਮ ਹੋਇਆ। ਕਲਗੀਧਰ ਪਾਤਸ਼ਾਹ ਨੂੰ ਸਿੱਖਾਂ ਕਿਹਾ, ਮਹਾਰਾਜ ਨਾਮ ਕੀ ਰੱਖਣੇ? ਪਾਤਸ਼ਾਹ ਨੇ ਕਿਹਾ, ਅੱਧੀ ਸਦੀ ਤੋਂ ਬਾਅਦ ਜੰਗ ਜਿੱਤੀ ਹੈ, ਮੇਰੇ ਪੁੱਤਰ ਦਾ ਨਾਮ ਸਾਹਿਬਜ਼ਾਦਾ ਅਜੀਤ ਸਿੰਘ ਰੱਖ ਦਿਓ। 1686 ਵਿੱਚ ਅਜੀਤ ਸਿੰਘ ਨਾਮ ਰੱਖਿਆ। ਅਜੀਤ ਰਾਮ ਜਾਂ ਰਾਏ ਨਹੀਂ। ਸਾਧ ਸੰਗਤ, ਗੁਰੂ ਗ੍ਰੰਥ ਸਾਹਿਬ ਮਹਾਰਾਜ ਦੀ ਬਾਣੀ ਦੇ ਅੰਦਰ ਪਾਤਸ਼ਾਹ ਨੇ ਇਹ ਗੱਲ ਕਹੀ ਹੈ, ਜਿਹੜੀ ਗੱਲ ਸਿੱਖ ਨੂੰ ਪਹਿਲਾਂ ਕਹੀ ਉਹ ਗੁਰੂ ਨੇ ਪਹਿਲਾਂ ਆਪਣੇ ਉੱਤੇ ਨਿਭਾਈ। ਜਿਹੜੀ ਸਿੱਖ ਨੂੰ ਥਿਊਰੀ ਕਹੀ ਉਹਦਾ ਪ੍ਰੈਕਟੀਕਲ ਪਹਿਲਾਂ ਗੁਰੂ ਨੇ ਕੀਤਾ। ਸਾਧ ਸੰਗਤ, ਕੱਲਾ ਸਿੱਖਾਂ ਨੂੰ ਨਹੀਂ ਕਿਹਾ ਕਿ ਜੇ ਤੂੰ ਸਿੱਖਾਂ ਲੋੜ ਪਏ ਗੁਰੂ ਪੰਥ ਦੀ ਖਾਤਰ, ਹੋ ਸਕਦਾ ਤੈਨੂੰ ਆਪਣਾ ਆਪ ਅੱਗ ਵਿੱਚ ਸੜਾਉਣਾ ਪੈ ਜਾਵੇ। ਪਹਿਲਾਂ ਗੁਰੂ ਨੇ 33 ਤਵੀ ਤੇ ਬਹਿ ਕੇ ਉਹ ਸਾਰਾ ਕੁਝ ਤਸੀਹੇ ਆਪਣੇ ਸਰੀਰ ਤੇ ਝੱਲੇ ਨੇ। ਜੋ ਸਿੱਖਾਂ ਨੂੰ ਕਿਹਾ ਉਹ ਪਹਿਲਾਂ ਗੁਰੂ ਨੇ ਕੀਤਾ। ਜੇ ਪਹਿਲਾਂ ਸਿੱਖਾਂ ਨੂੰ ਕਿਹਾ ਬੱਚਿਆਂ ਦੇ ਨਾਮ ਸਿੰਘ ਰੱਖਿਓ, ਆਪਣੇ ਬੱਚਿਆਂ ਦੇ ਨਾਮ ਪਹਿਲਾਂ ਗੁਰੂ ਗੋਬਿੰਦ ਸਿੰਘ ਮਹਾਰਾਜ ਨੇ ਰੱਖੇ। ਚਾਰੇ ਸਾਹਿਬਜ਼ਾਦਿਆਂ ਦਾ ਜਨਮ ਵਿਸਾਖੀ 1699 ਤੋਂ ਪਹਿਲਾਂ ਹੁੰਦਾ। ਇਤਿਹਾਸ ਪੜ੍ਹੋ, 1686 ਵਿੱਚ ਵੱਡੇ ਸਾਹਿਬਜ਼ਾਦੇ ਬਾਬਾ ਅਜੀਤ ਸਿੰਘ ਜੀ, 1690 ਵਿੱਚ ਬਾਬਾ ਜੁਝਾਰ ਸਿੰਘ ਜੀ ਦਾ ਜਨਮ, ਨਾਮ ਰੱਖਿਆ ਸਾਹਿਬਜ਼ਾਦਾ ਜੁਝਾਰ ਸਿੰਘ। 1695 ਵਿੱਚ ਸਾਹਿਬਜ਼ਾਦਾ ਬਾਬਾ ਜ਼ੋਰਾਵਰ ਸਿੰਘ, ਨਾਮ ਪਹਿਲਾਂ ਜ਼ੋਰਾਵਰ ਸਿੰਘ ਰੱਖ ਦਿੱਤਾ। 1698 ਈਸਵੀ ਵਿੱਚ, ਇਤਿਹਾਸ ਪੜ੍ਹੋ ਸਾਧ ਸੰਗਤ, ਜਨਵਰੀ ਦੇ ਮਹੀਨੇ ਬਾਬਾ ਫਤਿਹ ਸਿੰਘ ਦਾ ਜਨਮ ਔਰ ਗੁਰੂ ਗੋਬਿੰਦ ਸਿੰਘ ਮਹਾਰਾਜ ਨੇ ਨਾਮ ਪਹਿਲੀ ਫਤਿਹ ਸਿੰਘ ਰੱਖ ਦਿੱਤਾ। 1699 ਤੋਂ ਪਹਿਲਾਂ 4 ਸਾਹਿਬਜ਼ਾਦਿਆਂ ਦਾ ਪ੍ਰਕਾਸ਼ ਹੈ। ਚੌਹਾਂ ਸਾਹਿਬਜ਼ਾਦਿਆਂ ਦਾ ਨਾਮ ਸਿੰਘ ਰੱਖਿਆ ਇਸ ਵਾਸਤੇ ਕਿ ਸਾਨੂੰ ਸਮਝਾਉਣਾ ਸੀ ਆਪਣੇ ਪੁੱਤਾਂ ਧੀਆਂ ਦੇ ਨਾਮ ਨਾ ਵਿਗਾੜ ਲਿਓ, ਪਹਿਲਾਂ ਆਪਣੇ ਪੁੱਤਾਂ ਧੀਆਂ ਦੇ ਨਾਮ ਸਿੰਘ ਤੇ ਕੌਰ ਰੱਖਿਓ, ਇਹਦੇ ਨਾਲ ਤੁਹਾਨੂੰ ਗੁਰੂ ਦੀ ਖੁਸ਼ੀ ਮਿਲੇਗੀ। ਅੱਜ ਦੇ ਦਿਹਾੜੇ ਉੱਤੇ ਮੈਂ ਇੱਕ ਬੇਨਤੀ ਕਰਾਂਗਾ, ਆਪਣੇ ਬੱਚਿਆਂ ਦੇ ਨਾਮ ਰੱਖਣ ਲੱਗਿਆਂ ਦੇਖੋ ਕਿੰਨੀ ਕਿਰਪਾ ਤੁਹਾਡੇ ਉੱਤੇ। ਅੱਧਾ ਨਾਮ ਗੁਰੂ ਗੋਬਿੰਦ ਸਿੰਘ ਮਹਾਰਾਜ ਨੇ ਪਹਿਲੇ ਰੱਖ ਦਿੱਤਾ ਹੈ, ਅੱਧਾ ਨਾਮ ਸਿੱਖ ਨੂੰ ਹੁਕਮ ਹੈ, ਗੁਰੂ ਗ੍ਰੰਥ ਸਾਹਿਬ ਦਾ ਹੁਕਮਨਾਮਾ ਲੈ ਕੇ ਪਹਿਲੇ ਅੱਖਰ ਤੋਂ ਰੱਖਣਾ। ਆਪਣੇ ਬੱਚਿਆਂ ਦੇ ਨਾਮ ਇਸ ਤਰ੍ਹਾਂ ਦੇ ਰੱਖੋ ਤਾਂ ਜੋ ਉਹਨਾਂ ਨੂੰ ਪੂਰਾ ਕੌਰ ਜਾਂ ਸਿੰਘ ਕਰਕੇ ਬੁਲਾਇਆ ਜਾਵੇ, ਐਵੇਂ ਛੋਟੇ ਮੋਟੇ ਸ਼ੰਟੀ ਬੰਟੀ ਨੰਟੀ ਨਾਮ ਨਾ ਰੱਖਿਓ, ਆਪਣੇ ਬੱਚਿਆਂ ਦੇ ਨਾਮ ਪੂਰੇ ਰੱਖਿਆ ਕਰੋ। ਤੁਹਾਡਾ ਸਾਧ ਸੰਗਤ ਜ਼ੁਬਾਨ ਭਰਨੀ ਚਾਹੀਦੀ ਹੈ। ਮੈਂ ਬੜਾ ਖੁਸ਼ ਹੁੰਦਾ ਜਦੋਂ ਬੱਚਿਆਂ ਦੇ ਨਾਮ ਸੁਣੀਦੇ ਦਾ ਨਾਮ ਕੀ ਜੀ, ਅਸੀਂ ਬੱਚੇ ਦਾ ਨਾਮ ਰੱਖਿਆ ਜੁਝਾਰ ਸਿੰਘ, ਅਸੀਂ ਬੱਚੇ ਦਾ ਨਾਮ ਰੱਖਿਆ ਜਬਰਤੋੜ ਸਿੰਘ, ਅਸੀਂ ਬੱਚੇ ਦਾ ਨਾਮ ਰੱਖਿਆ ਮਹਿਤਾਬ ਸਿੰਘ। ਸਾਧ ਸੰਗਤ, ਸ਼ੋਭਾ ਦਿੰਦਾ ਆਪਣੇ ਬੱਚਿਆਂ ਦੇ ਨਾਮ। ਜੇ ਗੁਰੂ ਗੋਬਿੰਦ ਸਿੰਘ ਮਹਾਰਾਜ ਦੇ ਸਿੱਖ ਖਾਲਸੇ ਹੋ, ਫਿਰ ਕਮ ਸੇ ਕਮ ਗੁਰੂ ਦਾ ਹੁਕਮ ਮੰਨ ਕੇ ਪਹਿਲਾਂ ਨਾਮ ਸੋਹਣਾ ਰੱਖਣ ਲੱਗੋ। ਜਦੋਂ ਆਪਾਂ ਗੁਰੂ ਦਾ ਨਾਮ ਰੱਖਣ ਲੱਗ ਪਏ, ਇੱਕ ਦਿਨ ਗੁਰੂ ਨੇ ਕਿਰਪਾ ਕਰਨੀ ਹੈ, ਨਾਮ ਦੀ ਲਾਜ ਗੁਰੂ ਜ਼ਰੂਰ ਰੱਖਦਾ। ਇੱਕ ਛੋਟੀ ਜਿਹੀ ਗੱਲ ਕਹਿ ਕੇ ਮੈਂ ਸਮਾਪਤੀ ਕਰਨੀ, ਧਿਆਨ ਨਾਲ ਸੁਣੇ। ਅੱਗੇ ਮੈਂ ਬੇਨਤੀ ਕਰਾਂਗਾ ਪ੍ਰਬੰਧਕਾਂ ਨੂੰ, ਮੈਂ ਤਖ਼ਤ ਸ੍ਰੀ ਕੇਸਗੜ੍ਹ ਸਾਹਿਬ ਹਾਜ਼ਰੀ ਭਰਨੀ ਹੈ, ਇਸ ਵਾਸਤੇ ਮੈਂ ਪਹਿਲਾਂ ਬੇਨਤੀ ਕਰਕੇ ਸਮਾਂ ਲਿਆ। ਸਮੂਹ ਪ੍ਰਬੰਧਕਾਂ ਦਾ, ਨਗਰ ਨਿਵਾਸੀ ਸੰਗਤਾਂ ਦਾ ਧੰਨਵਾਦ ਹੈ, ਤੁਸੀਂ ਬਹੁਤ ਅੱਛਾ ਪ੍ਰੋਗਰਾਮ ਉਲੀਕਿਆ। ਸ਼ਹੀਦਾਂ ਦੇ ਅਸਥਾਨ ਉੱਤੇ ਇਸ ਤਰ੍ਹਾਂ ਦੇ ਸਮਾਗਮ ਹੋਣੇ ਚਾਹੀਦੇ ਨੇ। ਇਹ ਸਾਧ ਸੰਗਤ ਬਿਨਾਂ ਇਕੱਠ ਤੋਂ, ਬਿਨਾਂ ਪਿਆਰ ਤੋਂ, ਬਿਨਾਂ ਆਪਸੀ ਸੁਹਿਰਤਾ ਤੋਂ ਕਦੇ ਨਹੀਂ ਹੋ ਸਕਦੇ। ਗੁਰੂ ਕਿਰਪਾ ਕਰੇ ਤੁਹਾਨੂੰ ਆਪਸ ਵਿੱਚ ਮਿਲਵਰ ਤੋਂ ਪਿਆਰ ਤੇ ਚੜ੍ਹਦੀ ਕਲਾ ਬਖਸ਼ਣ ਸਤਿਗੁਰੂ। ਆ ਛੋਟੀ ਜਿਹੀ ਗੱਲ ਧਿਆਨ ਨਾਲ ਸੁਣਿਓ, 3 ਸਾਲ ਪਹਿਲਾਂ ਮੈਂ ਨਿਊਜ਼ੀਲੈਂਡ ਔਕਲੈਂਡ ਵਿਰੀ ਰੋਡ ਤੇ ਰੁਕਿਆ ਹੋਇਆ ਸੀ। ਹੁਣ ਤੁਹਾਡੇ ਵਿੱਚੋਂ ਤਕਰੀਬਨ ਲੋਕ ਵਿਦੇਸ਼ ਜਾਂਦੇ ਰਹਿੰਦੇ ਨੇ। ਉੱਥੇ ਸਾਧ ਸੰਗਤ ਤੇ ਘਟਨਾ ਘਟੀ, ਉਸ ਗੁਰਦੁਆਰੇ ਦੇ ਅੰਦਰ ਇੱਕ ਪਰਿਵਾਰ ਆਇਆ, ਉਹਨਾਂ ਦੀ ਬੜੀ ਜਾਇਦਾਦ ਜ਼ਮੀਨ ਹੈ, ਉਹਨਾਂ ਦੀ ਪਾਪਾ ਟੋਇਟੋ ਨਾਲ ਛੋਟਾ ਜਿਹਾ ਸ਼ਹਿਰ ਹੈ, ਉੱਥੇ ਸਾਧ ਸੰਗਤ ਟਰਾਂਸਪੋਰਟ ਹੈ ਬੜੀ ਤਕੜੀ। ਉਹ ਪਰਿਵਾਰ ਗੁਰਦੁਆਰੇ ਆਏ ਤੇ ਬਾਬਾ ਜੀ ਨੂੰ ਆ ਕੇ ਕਹਿੰਦੇ ਜੀ ਅਰਦਾਸ ਕਰਾਉਣੀ। ਤਾਂ ਜਿਹੜੇ ਉੱਥੇ ਬਜ਼ੁਰਗ ਬਾਬਾ ਜੀ ਨਾ, ਉਹ ਕਹਿੰਦੇ ਭਾਈ ਕਾਹਦੀ ਅਰਦਾਸ ਕਰਾਉਣੀ?
तो माई हाथ जोड़ के कहनी बाबा जी आप मेरा लड़का है इहदे छोटे छोटे बच्चे ने बाबा जी इहदे ना फेफड़े डैमेज हो गए ते 80% फेफड़े डैमेज ने डॉक्टर ने जवाब देता आज जिहड़ा कोरोना ना इन्ना भी फेफड़े डैमेज होंदे ओ माई कहिंदी मेरे लड़के दे फेफड़े डैमेज हो गए बच्चे छोटे छोटे ने 80% डैमेज ने फेफड़े बाबा जी अरदास कर दियो ठीक हो जाए तो साध संगत वो बाबा जी कहिंदे भाई आपे ही अरदास कर लो गुरु तो तुहाडा भी उदां दा ही है तो कहिंदे नहीं बाबा जी तुहाडे तों अरदास करवाउणी अगों बाबा जी बड़े जीवन वाले सन एवें चंद पैसों वास्ते अरदासां करन वाले नहीं सी उहने अगों उस बजुर्ग बाबा जी ने बचन कहे वो कहिंदे भाई मेरे तो अरदास करवानी है तो फिर भेटा लगनी है तो घर वाले एकदम बोले कहिंदे बाबा जी सेवा लाओ कारपेट बिछाउणा एसी लाउणे दसो 10-15-20 हज़ार डॉलर की सेवा ला दिओ कोई गल नहीं साढ़े कोल पैसे बहुत ने तगों बाबा जी कहिंदे वो अपने डालर अपने कोल ही रखो जे डालरां नाल ठीक हुंदा हुंदा ਤੁਸੀਂ ਹੁਣ ਤੱਕ ਕਦੋਂ ਦਾ ਬਾਹਰੋਂ ਠੀਕ ਕਰਵਾ ਲੈਣਾ ਸੀ ਇਹਦਾ ਮਤਲਬ ਤੁਹਾਡੇ ਡਾਲਰ ਚੱਲੇ ਨਹੀਂ ਤਾਂ ਗੁਰੂ ਗ੍ਰੰਥ ਸਾਹਿਬ ਦੇ ਕੋਲ ਆਏ ਹੋ ਜੇ ਡਾਲਰ ਚੱਲਦੇ ਹੁੰਦੇ ਤੁਸੀਂ ਕਿੱਥੇ ਗੁਰਦੁਆਰੇ ਆਉਣਾ ਸੀ ਜੇ ਡਾਲਰਾਂ ਨਾਲ ਠੀਕ ਹੁੰਦਾ ਫਿਰ ਇੱਥੇ ਕਿਉਂ ਆਉਣਾ ਸੀ ਤਾਂ ਚੁੱਪ ਕਰਕੇ ਬਹਿ ਗਏ ਕਹਿੰਦੇ ਬਾਬਾ ਜੀ ਫਿਰ ਸੇਵਾ ਲਾਓ ਤਾਂ ਬਾਬਾ ਜੀ ਕਹਿੰਦੇ ਇਹਦੇ ਘਰ ਵਾਲੀ ਕੌਣ ਹੈ ਉਹ ਲੜਕੀ ਵੀ ਆਈ ਸੀ ਉਹਨੂੰ ਕਹਿੰਦੇ ਬੇਟਾ ਅੱਗੇ ਆ ਰਿਹਾ ਦੋਵਾਂ ਨੂੰ ਸਾਹਮਣੇ ਬਿਠਾ ਕੇ ਉਹ ਬਾਬਾ ਜੀ ਬੋਲੇ ਕਹਿੰਦੇ ਉਹ ਕਾਕਾ ਤੇਰੀ ਅਰਦਾਸ ਕਰ ਦਿੰਦੇ ਆ ਮੈਨੂੰ ਵਿਸ਼ਵਾਸ ਹੈ ਗੁਰੂ ਨੇ ਤੈਨੂੰ ਠੀਕ ਕਰ ਦੇਣਾ ਪਰ ਸ਼ਰਤ ਮੰਨਣੀ ਪੈਣੀ ਹੈ ਭੇਟਾ ਪਤਾ ਕੀ ਹੈ ਅੱਜ ਤੋਂ ਬਾਅਦ ਆਪਣੀ ਦਾੜੀ ਕਟਾਉਣੀ ਬੰਦ ਕਰ ਇਹ ਦਾੜੀ ਇਹ ਕੇਸ ਤੇਰੇ ਨਹੀਂ ਇਹ ਸ਼੍ਰੀ ਗੁਰੂ ਗੋਬਿੰਦ ਸਿੰਘ ਮਹਾਰਾਜ ਦੀ ਮੋਹਰ ਹੈ ਉਹ ਗੁਰੂ ਦੇ ਦਿੱਤੇ ਕੇਸਾਂ ਨਾਲ ਪਿਆਰ ਕਰ ਗੁਰੂ ਤੈਨੂੰ ਪਿਆਰ ਕਰੇਗਾ ਕਾਕਾ ਅੱਜ ਤੋਂ ਬਾਅਦ ਦਾੜੀ ਕਟਾਉਣੀ ਬੰਦ ਕਰ ਦੇ ਉਹ ਅੱਗੇ ਹੱਥ ਜੋੜ ਕੇ ਮੰਨ ਗਿਆ ਕਿਉਂਕਿ ਜਦੋਂ ਬੰਦੇ ਨੂੰ ਸਾਹਮਣੇ ਮੌਤ ਦਿਸਦੀ ਹੋਵੇ ਸਭ ਕੁਝ ਮੰਨਦਾ ਹੱਥ ਜੋੜ ਕੇ ਕਹਿੰਦਾ ਜੀ ਮੈਂ ਨਹੀਂ ਕਟਾਉਂਦਾ ਦਾੜੀ ਕਹਿੰਦੇ ਭਾਈ ਪੱਕਾ ਵੇਖ ਲਾ ਕਹਿੰਦੇ ਬਾਬਾ ਜੀ ਨਹੀਂ ਕਟਾਵਾਂਗਾ ਅਰਦਾਸ ਕਰ ਦਿਓ ਤੇ ਫਿਰ ਬਾਬਾ ਜੀ ਨੇ ਦੋਵਾਂ ਜੀਆਂ ਨੂੰ ਮੋਹਰੇ ਬਿਠਾ ਕੇ ਕਿਹਾ ਬੇਟਾ ਇੱਕ ਸ਼ਰਤ ਹੋਰ ਮੰਨਣੀ ਪੈਣੀ ਅੱਜ ਤੋਂ 13ਵੇਂ ਦਿਨ ਇਸ ਗੁਰੂ ਘਰ ਦੇ ਅੰਦਰ ਖੰਡੇ ਵਾਟੇ ਦੀ ਪੌਲ ਅੰਮ੍ਰਿਤ ਦਾ ਬਾਟਾ ਤਿਆਰ ਹੋਣਾ ਤੁਹਾਨੂੰ ਦੋਵਾਂ ਜੀਆਂ ਨੂੰ ਅੰਮ੍ਰਿਤ ਛਕਣਾ ਪੈਣਾ ਸ਼ਰਤ ਮਨਜ਼ੂਰ ਹੈ ਤਾਂ ਅਰਦਾਸ ਕਰ ਦਿੰਦੇ ਕਹਿੰਦੇ ਬਾਬਾ ਜੀ ਛਕ ਲਾਂਗੇ ਦੋਵਾਂ ਜੀਆਂ ਨੇ ਹੱਥ ਜੋੜੇ ਮਹਾਂਪੁਰਸ਼ਾਂ ਉਹ ਬਾਬਾ ਜੀ ਨੇ ਕਿਹਾ ਚਲੋ ਅਰਦਾਸ ਕਰੀਏ ਗੁਰੂ ਘਰ ਦੇ ਗ੍ਰੰਥੀ ਬਾਬਾ ਜੀ ਨੇ ਅਰਦਾਸ ਕੀਤੀ ਸਾਰੇ ਪਰਿਵਾਰ ਦੀ ਸਾਧ ਸੰਗਤ 13 ਦਿਨਾਂ ਬਾਅਦ ਅੰਮ੍ਰਿਤ ਦਾ ਬਾਟਾ ਤਿਆਰ ਹੋਣਾ ਸੀ ਜਿਹੜਾ ਬੰਦਾ 80% ਫੇਫੜੇ ਡੈਮੇਜ 2 ਪੌੜੀਆਂ ਚੜ੍ਹੇ ਤੇ ਸਾਹ ਚੜ੍ਹਦਾ ਸੀ ਅੱਜ ਜਦੋਂ ਗੁਰਦੁਆਰੇ ਆਏ ਨਾ ਜਿਹੜੇ ਹਾਲ ਵਿੱਚ ਅੰਮ੍ਰਿਤ ਸੰਚਾਰ ਸੀ 8-10 ਪੌੜੀਆਂ ਸੀ ਉਹ ਨੌਜਵਾਨ ਪੌੜੀਆਂ ਚੜ੍ਹਿਆ ਆਪਣੇ ਘਰਵਾਲੀ ਦੇ ਨਾਲ ਉਹਨੂੰ ਸਾਹ ਨਹੀਂ ਚੜ੍ਹਿਆ ਸਾਧ ਸੰਗਤ ਅੰਮ੍ਰਿਤ ਦਾ ਬਾਟਾ ਤਿਆਰ ਹੋਇਆ 5 ਪਿਆਰਿਆਂ ਅੰਮ੍ਰਿਤ ਛਕਾਇਆ ਤੁਹਾਨੂੰ ਪਤਾ ਜਦੋਂ ਅੰਮ੍ਰਿਤ ਪਾਨ ਕਰੀਦਾ ਉਦੋਂ 20 ਆਸਣ ਬਹਿ ਕੇ 5 ਚੋਲੇ ਲੈਣੇ ਪੈਂਦੇ ਨੇ ਔਰ ਫਿਰ ਦਵਾ ਦਵ ਛੇਤੀ ਛਕਣੇ ਪੈਂਦੇ ਨੇ 5 ਪਿਆਰੇ ਨਾਲ ਦੀ ਨਾਲ ਛਕਾਉਂਦੇ ਬੋਲ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਦਵਾ ਦਵ ਅੰਮ੍ਰਿਤ ਦੇ 5 ਚੁਲੇ ਛਕੇ ਪਰ ਸਾਧ ਸੰਗਤ ਉਸ ਵਕਤ ਉਹਦੀ ਧੜਕਣ ਤੇਜ਼ ਹੋ ਗਈ ਉਹਦੇ ਅੰਦਰ ਕੰਬਣ ਸ਼ੁਰੂ ਹੋ ਗਈ ਤਾਂ ਉਹ ਘਰ ਵਾਲਿਆਂ ਨੇ ਕਿਹਾ ਜੀ ਇਹਨੂੰ ਘਬਰਾਹਟ ਹੁੰਦੀ ਹੈ ਅੰਮ੍ਰਿਤ ਛਕਾਉਣ ਤੋਂ ਬਾਅਦ 5 ਪਿਆਰਿਆਂ ਕਿਹਾ ਪਿੱਛੇ ਕੰਧ ਨਾਲ ਬਿਠਾ ਦਿਓ ਪਰ ਉਹਦੀ ਹਾਲਤ ਵਿਗੜਨ ਲੱਗ ਪਈ ਉਸੇ ਵਕਤ ਐਂਬੂਲੈਂਸ ਨੂੰ ਫੋਨ ਕੀਤਾ ਤੁਹਾਨੂੰ ਪਤਾ ਬਾਹਰ ਵਿਦੇਸ਼ਾਂ 'ਚ 5 ਮਿੰਟਾਂ ਵਿੱਚ ਐਂਬੂਲੈਂਸ ਆ ਜਾਂਦੀ ਐਂਬੂਲੈਂਸ ਆ ਗਈ ਉਹਨੂੰ ਚੁੱਕ ਕੇ ਹੋਸਪਿਟਲ ਲੈ ਗਏ ਘਰ ਵਾਲੇ ਗੁਰਦੁਆਰੇ ਦੇ ਗ੍ਰੰਥੀ ਬਾਬਾ ਜੀ ਨੂੰ ਕਹਿੰਦੇ ਜੀ ਉਹਦੀ ਤਾਂ ਹਾਲਤ ਵਿਗੜ ਗਈ ਹੈ ਹੋਸਪਿਟਲ ਲੈ ਗਏ ਕਹਿੰਦੇ ਭਾਈ ਅੰਮ੍ਰਿਤ ਛਕ ਲਿਆ ਕਹਿੰਦੇ ਹਾਂਜੀ ਅੰਮ੍ਰਿਤ ਤਾਂ ਛਕ ਲਿਆ ਕਹਿੰਦੇ ਬਸ ਹੁਣ ਜ਼ਿੰਮੇਵਾਰੀ ਗੁਰੂ ਗੋਬਿੰਦ ਸਿੰਘ ਮਹਾਰਾਜ ਦੀ ਹੈ ਹੁਣ ਤੁਹਾਡਾ ਕੇਸ ਸਿੱਧਾ ਗੁਰੂ ਗੋਬਿੰਦ ਸਿੰਘ ਮਹਾਰਾਜ ਕੋਲ ਲੱਗ ਗਿਆ ਹੁਣ ਗੁਰੂ ਜਾਣੇ ਤੇ ਕੀ ਹੋਣਾ ਤੁਸੀਂ ਚਿੰਤਾ ਨਾ ਕਰੋ ਗੁਰੂ ਤੇ ਛੱਡ ਦਿਓ ਸਾਧ ਸੰਗਤ ਉਹ ਡਾਕਟਰਾਂ ਨੇ ਉਹਨੂੰ ਜਾ ਕੇ ਉੱਥੇ ਦਵਾਈ ਦਾਰੂ ਕੀਤੀ ਐਡਮਿਟ ਕਰ ਲਿਆ ਸਹਿਜੇ ਸਹਿਜੇ ਉਹਦੀ ਅਵਸਥਾ ਨੋਰਮਲ ਹੋਣ ਲੱਗ ਪਈ ਡਾਕਟਰਾਂ ਨੇ ਪੂਰੇ ਟੈਸਟ ਕੀਤੇ ਜਦੋਂ ਐਕਸਰੇ ਸਕੈਨਰ ਟੈਸਟ ਹੋ ਗਏ ਰਾਤੀ 10 ਵਜੇ ਰਿਪੋਰਟ ਆਈ ਪਰ ਡਾਕਟਰਾਂ ਨੂੰ ਰਿਪੋਰਟ 'ਤੇ ਵਿਸ਼ਵਾਸ ਨਾ ਆਇਆ ਬੰਦਾ ਬਿਮਾਰ ਹੈ ਪਰ ਰਿਪੋਰਟ ਸਹੀ ਹੈ ਇਹ ਕਿਵੇਂ ਹੋ ਸਕਦਾ ਉਹਨਾਂ ਨੇ ਰਾਤ ਐਡਮਿਟ ਫਿਰ ਰੱਖਿਆ ਕੱਲ੍ਹ ਸਵੇਰ ਤੱਕ ਉਹ ਬਿਲਕੁਲ ਨੋਰਮਲ ਹੋ ਗਿਆ 10-11 ਵਜੇ ਸਵੇਰੇ ਕਹਿਣ ਲੱਗ ਪਿਆ ਮੈਨੂੰ ਛੁੱਟੀ ਦੇ ਦਿਓ ਦੁਪਹਿਰ 12-1 ਵਜੇ ਤੱਕ ਉਹਦੀਆਂ ਦੁਬਾਰਾ ਰਿਪੋਰਟਾਂ ਆਈਆਂ ਔਰ ਸਾਧ ਸੰਗਤ ਉਹ ਡਾਕਟਰ ਹੈਰਾਨ ਸੀ ਜਿਹੜੇ ਬੰਦੇ ਦੇ 80% ਫੇਫੜੇ ਡੈਮੇਜ ਸੀ
ਅੱਜ ਅੱਧੀ ਰਾਤ ਤੇ ਰਾਤ ਰਾਤ ਵਿੱਚ ਕੀ ਹੋ ਗਿਆ? ਇਹ ਬੰਦੇ ਦੇ 80% ਫੇਫੜੇ ਡੈਮੇਜ ਤੇ ਹੁਣ ਰਿਪੋਰਟ ਦੱਸਦੀ ਹੈ ਬਿਲਕੁਲ ਬੰਦਾ ਤੰਦਰੁਸਤ ਹੈ, ਇਹਦੇ ਫੇਫੜੇ 100% ਕੰਮ ਕਰਦੇ ਨੇ। ਡਾਕਟਰ ਹੈਰਾਨ ਹੋ ਗਏ, ਉਹਨਾਂ ਰਿਪੋਰਟਾਂ ਦਿੱਤੀਆਂ, ਛੁੱਟੀ ਦੇ ਦਿੱਤੀ 4 ਵਜੇ। ਉਹ ਪਹਿਲਾਂ ਗੁਰਦੁਆਰੇ ਆ ਕੇ ਮੱਥਾ ਟੇਕਿਆ। ਜਦੋਂ ਮੈਂ ਇੱਧਰ ਇੰਡੀਆ ਨੂੰ ਆਉਣਾ ਸੀ ਸਾਧ ਸੰਗਤ, ਉੱਦਣ ਇੱਦਾਂ ਭਰੇ ਪੰਡਾਲ ਵਿੱਚ ਉਹ ਨੌਜਵਾਨ ਨੇ ਉੱਠ ਕੇ ਇਹ ਗੱਲ ਕਹੀ, ਆਹ ਨੇ ਮੇਰੀਆਂ ਰਿਪੋਰਟਾਂ ਜਿਹੜੀਆਂ ਅੰਮ੍ਰਿਤ ਛਕਣ ਤੋਂ ਪਹਿਲਾਂ 80% ਫੇਫੜੇ ਡੈਮੇਜ ਸੀ, ਆਹ ਮੇਰੀ ਉਹ ਰਿਪੋਰਟ ਹੈ ਜਿਹੜੀ ਅੰਮ੍ਰਿਤ ਛਕਣ ਤੋਂ ਬਾਅਦ ਹੈ। ਗੁਰੂ ਦੇ ਅੰਮ੍ਰਿਤ ਵਿੱਚ ਵੀ ਇੰਨੀ ਸ਼ਕਤੀ ਹੈ, ਜੇ ਉਹ ਨਦਰ ਕਿਰਪਾ ਕਰੇ, ਸਿੱਖਾ ਬਚਨ ਮੰਨ ਕੇ ਤਾਂ ਵੇਖ, ਇੱਥੇ ਡੈਮੇਜ ਹੋਏ ਫੇਫੜੇ ਗੁਰੂ ਪਲਾਂ ਵਿੱਚ ਚਲਾ ਦਿੰਦਾ। ਸਾਧ ਸੰਗਤ, ਅੱਜ ਲੋੜ ਵਿਸ਼ਵਾਸ ਦੀ ਹੈ, ਅੱਜ ਲੋੜ ਭਰੋਸੇ ਦੀ ਹੈ। ਆਪਣੇ ਗੁਰੂ 'ਤੇ ਵਿਸ਼ਵਾਸ ਭਰੋਸਾ ਰੱਖੋ, ਖੰਡੇ ਵਟੇ ਦੀ ਪੌਲ ਜ਼ਰੂਰ ਛਕੋ। ਇਹ ਕੋਈ ਪਾਬੰਦੀ ਨਹੀਂ ਕਿ ਬੰਦਾ ਨਹੀਂ ਮੰਨਦਾ ਜੀ ਤਾਂ ਬੀਬੀ ਵੀ ਨਹੀਂ ਛਕ ਸਕਦੀ। ਮਾਫ਼ ਕਰਿਓ, ਜੇ ਕਿਸੇ ਭੈਣ ਦਾ ਮਨ ਹੈ ਅੰਮ੍ਰਿਤ ਛਕਣ ਦਾ, ਉਹ ਆਪਣੇ ਘਰ ਵਾਲੇ ਦੀ ਸਹਿਮਤੀ ਲੈ ਕੇ ਅੰਮ੍ਰਿਤ ਛਕ ਲੈ, ਪਰ ਦੂਜਾ ਜੀ ਜੇ ਨਹੀਂ ਅੰਮ੍ਰਿਤ ਛਕਦਾ, ਸਾਧ ਸੰਗਤ ਉੱਥੇ ਲਿਖ ਆਪੋ ਆਪਣੇ। ਹਾਂ, ਮੇਰਾ ਇੰਨਾ ਵਿਸ਼ਵਾਸ ਹੈ, ਇੱਕ ਚਮਚਾ ਜਾਗ ਦਾ ਘਰ ਵਿੱਚ ਦਹੀਂ ਦਾ ਰੱਖ ਲਓ, 4-5 ਕਿਲੋ ਦੁੱਧ ਨੂੰ ਅਗਲੇ ਦਿਨ ਦਹੀਂ ਬਣਾ ਦਿੰਦਾ। ਸੱਜਣੋ, ਇੱਕ ਜੀ ਅੰਮ੍ਰਿਤ ਛਕ ਕੇ ਨਿਤਨੇਮ ਕਰਨ ਲੱਗਦਾ, ਇਹ ਹੋਏ ਨਹੀਂ ਸਕਦਾ। ਉਹਦਾ ਨਾਲ ਦਾ ਸਾਥੀ ਅਗਲੇ ਸਾਲ ਵਿੱਚ ਅੰਮ੍ਰਿਤ ਨਾ ਛਕੇ। ਗੁਰੂ ਦੇ ਅੰਮ੍ਰਿਤ 'ਤੇ ਵਿਸ਼ਵਾਸ ਰੱਖੋ, ਘਰਾਂ ਵਿੱਚ ਬਾਣੀ ਪੜ੍ਹੋ। ਜਿੱਦਣ ਗੁਰੂ ਦੇ ਅੰਮ੍ਰਿਤ 'ਤੇ ਭਰੋਸਾ ਆ ਗਿਆ, ਉੱਦਣ ਤੁਹਾਡੇ ਵਹਿਮ ਭਰਮ ਮੁੱਕ ਜਾਣਗੇ। ਇੱਕ ਬੜੀ ਵੱਡੀ ਬਿਮਾਰੀ ਦਾ ਸ਼ਿਕਾਰ ਹੋ ਰਹੇ ਨੇ ਪੰਜਾਬ ਦੇ ਲੋਕ। ਸਾਧ ਸੰਗਤ, ਤੁਸੀਂ ਹੱਥਾਂ ਵਿੱਚ ਕੜਾ ਪਾ ਕੇ ਰੱਖੋ, ਤੁਹਾਡੇ ਬੱਚਿਆਂ ਦੇ ਅੰਦਰ ਵਹਿਮ ਭਰਮ ਪੈਦਾ ਨਹੀਂ ਹੋਣਗੇ। ਨਵੀਂ ਬਿਮਾਰੀ ਇਹ ਹੈ, ਲੋਕ ਹੱਥਾਂ ਵਿੱਚ ਕੜੇ ਨਹੀਂ ਪਾਉਂਦੇ, ਕਕਾਰ ਨਹੀਂ ਪਾਉਂਦੇ। ਇੱਕ ਨਵੀਂ ਬਿਮਾਰੀ, ਪੈਰਾਂ ਵਿੱਚ ਕਾਲੇ ਧਾਗੇ ਜ਼ਰੂਰ ਪਾ ਰਹੇ ਨੇ ਕੁੜੀਆਂ ਮੁੰਡੇ, ਸਭ ਪੈਰਾਂ ਵਿੱਚ ਕਾਲੇ ਧਾਗੇ। ਜਿਹਨੇ ਕਹਿਰ ਕਾਲਾ ਧਾਗਾ ਪੈਰਾਂ 'ਚ ਪਾਇਆ, ਉਹਦੀ ਗੁਰੂ ਦੀ ਕੋਈ ਜ਼ਿੰਮੇਵਾਰੀ ਨਹੀਂ। ਹੱਥ ਵਿੱਚ ਕੜਾ ਪਾ ਕੇ ਰੱਖੋ, ਤੁਹਾਡੇ ਵਹਿਮ ਭਰਮ ਮੁੱਕ ਜਾਣਗੇ। ਗੁਰੂ 'ਤੇ ਭਰੋਸਾ ਰੱਖੋ, ਇਹ ਉਹ ਗੁਰੂ ਹੈ ਜਿਹਨੂੰ ਗੁਰੂ ਗ੍ਰੰਥ ਸਾਹਿਬ ਦੀ ਬਾਣੀ ਵਿੱਚ ਆਪਾਂ ਰੋਜ਼ ਪੜ੍ਹਦੇ ਹਾਂ, ਉਹ ਗੁਰੂ ਸਤਿਗੁਰੂ ਧੰਨ ਧੰਨ ਸਤਿਗੁਰੂ ਜਿਹਨੇ ਭਰਮ ਗੜ ਤੋੜਿਆ। ਗੁਰੂ ਸਾਡੇ ਵਹਿਮਾਂ ਭਰਮਾਂ ਨੂੰ ਤੋੜ ਦਿੰਦੇ, ਭੁੱਲੇ ਮਾਰਗ ਜਿਹਨੇ ਬਿਤਾਇਆ, ਐਸਾ ਗੁਰਬਡ ਭਾਗੀ ਪਾਇਆ। ਅੱਜ ਤੁਸੀਂ ਅੰਮ੍ਰਿਤ ਵੇਲੇ ਪੜ੍ਹ ਕੇ ਆਏ ਹੋਵੋਗੇ, ਜਿਸ ਅੰਮ੍ਰਿਤ ਦੀ ਗੱਲ ਅੱਜ ਹੋ ਰਹੀ ਹੈ, ਉਹਨੂੰ ਤੀਜੇ ਪਾਤਸ਼ਾਹ ਨੇ, ਸਾਧ ਸੰਗਤ ਜਿਹਨਾਂ ਦਾ ਅੱਜ ਗੁਰਤਾ ਗੱਦੀ ਪੁਰਬ ਵੀ ਹੈ, ਰੋਜ਼ ਗੁਰੂ ਸਾਨੂੰ ਸਮਝਾਉਂਦਾ, ਸੁਰ ਨਰ ਮੁਨ ਜਨ ਅੰਮ੍ਰਿਤ ਖੋਜਦੇ, ਸੋ ਅੰਮ੍ਰਿਤ ਗੁਰ 'ਤੇ ਪਾਇਆ, ਪਾਇਆ ਅੰਮ੍ਰਿਤ ਗੁਰ ਕਿਰਪਾ ਕਿੰਨੀ, ਸੱਚਾ ਮਨ ਵਸਾਇਆ, ਜੀ ਜੰਤ ਸਭ ਤੁਧ ਪਾਏ, ਇੱਕ ਵੇਖ ਪਰਸਨ ਆਇਆ, ਲੱਭ ਲੋਭ ਅਹੰਕਾਰ ਚੁੱਕਾ, ਸਤਿਗੁਰੂ ਭਲਾ ਪਾਇਆ, ਕਹਿ ਨਾਨਕ ਗੁਰਪ੍ਰਸਾਦੀ, ਜਿਹਨਾਂ ਉੱਤੇ ਗੁਰੂ ਦੀ ਨਦਰ ਕਿਰਪਾ ਹੋ ਜਾਏ। ਸਾਧ ਸੰਗਤ, ਅੰਮ੍ਰਿਤ ਉਹਨੂੰ ਮਿਲਦਾ, ਅੰਮ੍ਰਿਤ ਗੁਰ 'ਤੇ ਪਾਇਆ ਦਾ ਅਰਥ ਹੈ ਗੁਰੂ ਤੋਂ ਬਗੈਰ ਅੰਮ੍ਰਿਤ ਦੀ ਪ੍ਰਾਪਤੀ ਨਹੀਂ। ਅੱਜ ਇਸ ਅਸਥਾਨ 'ਤੇ ਸ਼ਹੀਦ ਬਾਬਾ ਮਤੀ ਜੀ ਦੇ ਅਸਥਾਨ 'ਤੇ ਆਏ ਹੋ, ਅਰਦਾਸ ਕਰਕੇ ਜਾਇਓ, ਗੁਰੂ ਸਾਡੀ ਝੋਲੀ ਵਿੱਚ ਅੰਮ੍ਰਿਤ ਦੀ ਦਾਤ ਪਾਵੇ। ਅੱਜ ਸਾਧ ਸੰਗਤ ਜਿਹਨਾਂ ਅੰਮ੍ਰਿਤ ਛਕੇ ਉਹ ਅਰਦਾਸ ਕਰਿਓ ਰਹਿਤ ਨਿਭ ਜਾਏ, ਜਿਹਨਾਂ ਨੇ ਕੇਸ ਨਹੀਂ ਰੱਖੇ ਉਹ ਅਰਦਾਸ ਕਰਿਓ ਪਾਤਸ਼ਾਹ ਕੇਸਾਂ ਦੀ ਦਾਤ ਦਿਓ, ਜਿਹਨਾਂ ਕੇਸ ਰੱਖੇ ਉਹ ਅਰਦਾਸ ਕਰਿਓ ਦਾਤਾ ਅੰਮ੍ਰਿਤ ਦਿਓ। ਤੁਹਾਡੇ ਘਰਾਂ ਦੇ ਅੰਦਰ ਆਪਣੇ ਆਪ ਚੜ੍ਹਦੀ ਕਲਾ ਹੋਏਗੀ। 31 ਤਰੀਕ ਨੂੰ ਨਾ ਸਾਧ ਸੰਗਤ, ਬਸ ਹੁਣ ਸਮਾਪਤੀ ਹੋਣ ਲੱਗੀ, 31 ਤਰੀਕ ਨੂੰ ਸਾਧ ਸੰਗਤ, ਅਸੀਂ ਧੂਰੀ ਦੀਵਾਨ ਸੀ ਨਾ, ਉੱਥੇ ਬੜਾ ਰਸ਼ ਪਿਆ ਹੋਇਆ, ਤਾਂ ਮੈਂ ਡਰਾਈਵਰ ਨੂੰ ਕਿਹਾ ਸ਼ਾਇਦ ਕੋਈ ਐਕਸੀਡੈਂਟ ਹੈ। ਜਦੋਂ ਲੰਘਣ ਲੱਗੇ ਬੜੇ ਸਲੋ ਲੰਘੇ, ਅਤੇ ਸਾਧ ਸੰਗਤ ਜਦੋਂ ਉੱਥੋਂ ਲੰਘੇ ਤਾਂ ਡਰਾਈਵਰ ਕਹਿੰਦਾ ਕੋਈ ਐਕਸੀਡੈਂਟ ਨਹੀਂ ਹੋਇਆ ਭਾਈ ਸਾਹਿਬ। ਮੈਂ ਕਿਹਾ ਫਿਰ ਇੰਨਾ ਰਸ਼ ਕਾਹਦਾ ਸੀ? ਕਹਿੰਦਾ ਭਾਈ ਸਾਹਿਬ ਜੀ ਅੱਜ 31 ਤਰੀਕ ਹੈ, ਉਹ ਰਸ਼ ਪਿਆ ਹੋਇਆ, ਠੇਕੇ ਟੁੱਟੇ ਹੋਏ ਨੇ, ਹੱਦ ਹੋ ਗਈ ਗੱਲ ਵਾਲੀ। ਉਹ ਸੱਜਣੋ, ਅੱਜ ਕਹਿੰਦੇ ਹੋ ਸਸਤੀ ਮਿਲਦੀ ਹੈ, ਘਰ ਵਿੱਚ ਜ਼ਹਿਰ ਚੁੱਕ ਕੇ ਲਿਆਉਂਦੇ ਹੋ, ਅੱਜ ਕਹਿੰਦੇ ਹੋ ਠੇਕੇ ਟੁੱਟ ਕੇ ਸਸਤਾ ਮਿਲਿਆ, ਇਹਦਾ ਮੁੱਲ ਇੱਕ ਦਿਨ ਉੱਦਣ ਧਾਰਨਾ ਪੈਣਾ, ਜਿੱਦਣ ਇਹ ਜ਼ਹਿਰ ਤੁਹਾਡੇ ਘਰਾਂ 'ਚ ਵੜ ਗਈ, ਕਿਤੇ ਪੁੱਤਰ ਧੀਆਂ ਦੇ ਘਰਾਂ ਚਲੀ ਗਈ, ਜਿੱਦਣ ਪੁੱਤ ਤੇ ਜਵਾਈ ਪੀਣ ਲੱਗ ਪਏ, ਉੱਦਣ ਬੰਦੇ ਨੂੰ ਪਤਾ ਲੱਗਦਾ ਸ਼ਰਾਬ ਦਾ ਮੁੱਲ ਕੀ। ਇਸ ਲਈ ਇਹਨੂੰ ਕਦੇ ਵੀ ਐਂ ਨਾ ਸਮਝੋ ਕਿ ਅੱਜ ਆਪਾਂ ਨੂੰ ਸਸਤੇ 'ਚ ਮਿਲਦੀ ਪੀ ਲਓ, ਨਹੀਂ, ਜ਼ਹਿਰ ਬੰਦਾ ਮੁਫਤ ਵਿੱਚ ਵੀ ਨਹੀਂ ਲੈਂਦਾ, ਇਹ ਜ਼ਹਿਰ ਹੈ। ਅੰਮ੍ਰਿਤ ਗੁਰੂ ਦਾ ਪਾਨ ਕਰੋ, ਗੁਰੂ ਦੀ ਅੰਮ੍ਰਿਤ ਦੀ ਦਾਤ ਛਕੋ। ਹੁਣ ਆਪਾਂ ਸਾਰਿਆਂ ਨੇ ਇੱਥੇ ਸਮਾਪਤੀ ਕਰਨੀ, ਮਹੀਨਾ ਤੁਸੀਂ ਸੁਣਨਾ, ਇੱਕ ਵਾਰ ਸਾਰੇ ਪਿਆਰ ਨਾਲ ਆ ਪੰਕਤੀ ਕਹੋ। ਸੋ ਅੰਮ੍ਰਿਤ ਗੁਰ 'ਤੇ ਪਾਇਆ, ਸੋ ਅੰਮ੍ਰਿਤ ਗੁਰ 'ਤੇ ਪਾਇਆ, ਸੋ ਅੰਮ੍ਰਿਤ ਗੁਰ 'ਤੇ।
सुर नर मुन जने अमृत खोज दे, सुर नर मुन जने अमृत खोज दे, सुर नर मुन जने सुर नर सो अमृत गुर ते पाया, सो अमृत गुर ते पाया, सो अमृत गुर ते, सो अमृत गुर ते पाया। सतगुरु कृपा करन तुहाडी सारिआं दी हाजरी दरगाही प्रवान होवे, गज के फतेह बुलाओ, असीस दिओ। वाहिगुरु जी का खालसा, वाहिगुरु जी की फतेह।